मैं तुहाडा वीर डॉक्टर हरीश मोहतरा अज फिर तुहाडे लई हफ्तेवारी प्रोग्राम सोच दे सफर लैके हाजिर हाँ। जिस तरह तुहानू पता है कि मैं इस प्रोग्राम दे विच पहलां अपनी किताब नैतिकता अते तर्कशीलता विचों एक चैप्टर पढ़दा तो फिर उस चैप्टर विच जिहड़े नुक्ते उठाए हुंदे आ जां कुछ नुक्तियां बारे मैं नहीं गल कीती हुंदी वो तुहाडे टैलीफोन दे राहीं आपां उहनां नुक्तियां बारे चर्चा करते हैं उन्होंने बारे एक संवाद रचाने की कोशिश करते हैं ताकि किसी ना किसी सच्चाई से पहुँचे जा सके। जिस तरह तुम्हें पता है कि यह मेरा जो प्रोग्राम है शायद एक विलक्षण किस्म का प्रोग्राम है जिहड़ा कि शायद यहोजा प्रोग्राम किसी होर टैलीविजन या रेडियो में ना दिखाया जाता हो ना ही सुनाया जाता हो। मैं समाजिक मसलों बारे गल करदा तो उन्हां तंदां नूं पकड़न की कोशिश करदा जिहड़ियां साडे मानसिक सेहत नाल कंसर्न आ जिहड़ी साडी जिंदगी नाल कंसर्न हुंदियां ते जिहड़ी साडे आम बरतारे नाल संबंधित हुंदियां। ये मसले तुहाडे नाल मेरे नाल ते अपने समाज नाल संबंधित हुंदे आ ते मैं सारे ही कॉलर्स दा एक बार फिर जिहड़ा मैं हर बारी धन्नवाद करदा फिर एक बार धन्नवाद कर दवां उन्हां दा बहुत बहुत धन्नवाद है जिहड़े मेरे प्रोग्राम विच अपना समां कढ के अपने कीमती विचार तुहाडे नाल मेरे नाल ते अपने सारे नाल सांझे करदे आ ते असीं उन्हां तों बहुत कुछ लर्न भी करदे आ ते मैनूं उम्मीद है कि अज भी तुसीं वध तों वध मेरे इस प्रोग्राम विच हिस्सा पाओगे ते प्रोग्राम विच हिस्सा पाउण दे लई तुहानूं टैलीफोन नंबर जिहड़ा हैगा जिहड़ा कि स्क्रीन दे थल्ले भी आ रहा हैगा वो हैगा 0377 0300 770 240 6। एक बार फिर मैं दोबारा बोल दवां 0300 770 240 6 नंबर है जिहड़ा कि तुहानूं घुमाउणा पऊगा। जे तुसीं बरतानिया तों बाहर तों टैलीफोन कर रहे हैं यूरोप के किसी कंट्री चों जां इंडिया जाने कि जां अमेरिका कनेडा तों तो फिर तुहानूं 0044 नंबर लाउणा पऊगा जाने कि जां जिहड़ा तुहाडा पहला कोड हैगा वह लाउणा पऊगा इंटरनेशनल कोड। अज दा जिहड़ा चैप्टर जिहड़ा निबंध जिहड़ा लेख जिहड़ा आर्टिकल मैं लैके आया वो है जिंदगी दी सार्थकता भी जिंदगी जिहड़ी हैगी आ उहनूं जीविआ किदां जावे। ये बड़ा छोटा जिहा लेख हैगा ते तुसीं जे हुण तों ही टैलीफोन कॉल्स करनी शुरू कर दिओ तां फिर जिहड़ा तुहानूं समां ज़्यादा मिल सकदा नहीं तां इह हुंदा हैगा वी जदों तुसीं कॉल करदे हैगे तुहाडे तों होए तुसीं बहुत कुछ कहिणा हुंदा ते टाइम यानी कि बड़ा थोड़ा हुंदा ते मैं चाहुंदा लई तुहानूं मैं वध तों वध टाइम दे सकां ते जिन्ने भी यानी कि कॉलर्स हैगे आ उहनां नाल मैं बेइंसाफी ना करां ते तुसीं हुण तों ही जे टैलीफोन कॉल करनी शुरू कर दिओ ते मैं इमीजिएटली इस लेख दे खत्म होण ते इह छोटा जिहा आर्टिकल हैगा तो उस तों बाद मैं तुहाडियां कॉल जिहड़ियां हैगियां उह लैणियां शुरू कर देणियां। जिंदगी दी सार्थकता प्रसिद्ध रूसी लेखक निकोलाई ओस्त्रोवस्की ने लिखिया सी मनुख दी सब तों कीमती दौलत उस दी जिंदगी है अते जीण लई उस कोल सिर्फ इक्को ही जिंदगी है। उस नूं अपनी जिंदगी इंज बितानी चाहीदी है कि अगे जाके अंजाई बिताए वरियां लई उस नूं दुख जां अफसोस ना होवे। निकोलाई ओस्त्रोवस्की की गल बिल्कुल ठीक है पर सार्थक जिंदगी की है अते इहदे बारे लोकां दे वक्खरे वक्खरे विचार हन। जो लोग इस गधी गेड़ विच पए हुए हन कि नाम जप लै लमाणीए जिंदे औखे वेले काम आऊगा वो किसी ऐसी जाति जां रूहानी खुशी नूं प्राप्त करना लोचदे हन जिहदे बारे बड़े शंके हन। ये लोग सदीवी अते जाति खुशी की आस विच जिंदगी का बहुता हिस्सा नष्ट करते हैं। होने वाली जिंदगी विच शरीरक अते मानसिक कष्ट सहिंदे हन कि अगला जन्म खेड़ियां अते खुशियां भरिया होवेगा। उस अगले जन्म के चुंगल ने इन्हां लोगों के तर्क को बुरी तरह खुंडा किया हुंदा है। आम तौर पर सारे ही धर्मों का यह केंद्र बिंदु है कि यह जीवन सफला यानी धार्मिक रंगत में रंगण नाल सार्थक होना तो फिर बहुते लोगों के इस बहाव रुढ़ जाण नाल समूह का जीवन भी सार्थक हो जाएगा। अगर अगला जन्म मन भी लिया जाए तो मुक्ति नाँ की चीज़ को भी स्वीकार कर लिया जाए तो फिर भी यह सारी दार्शनिकता जाति खुशी द्वारे ही गेड़े कढ़दी है समूह का भला बिल्कुल नहीं करती। धार्मिक फिलोसफियां का भी कोई ठोस सबूत नहीं है अगर उन्हां दीआं हदायतां मुताबक चल भी लिया जाए तो जो कहिंदे हन की मिलेगा जदों कि तर्क की कसवटी ते असीं अगर रसायणिक साइंस मुताबक दो हाइड्रोजन अंश ते एक ऑक्सीजन अंश लईए तो पानी बना के दिखा दिंदे हां यह हथ कंगण नूं आरसी की वाली गल है पर धार्मिक फिलोसफियां इस गल दे नेड़े तेड़े भी नहीं पहुँचदियाँ। ये सिर्फ दिमागी कसरत करदियां हन अते तर्क की कसवटी उत्ते
नहीं ठहरदियां। धार्मिक फिलोसफियां दे कीते वादे निरे पूरे खोखले अते हवाई किलियां वांग हन। मजेदार गल तां इह है कि वखरे वखरे धर्म सिर्फ अपनिया ही तरीफां करदे हन अते सिर्फ अपने ही धर्म नूं वधिया कहिंदे हन, जिहदा नतीजा यह है कि इन्हां लोकां विच प्यार दी बजाए नफरत फैलदी है। अगां दा जीवन तां की सार्थक बनना है, सगों हुण वाला सामने स्पष्ट जैसा जीवन भी दुखां भरिया बना दिता जाता है। ये लोग इस भंबल भूसे विच पै रहिंदे हन कि हुण वाला जीवन तां अगां वाले जीवन नूं सफल बनाउण दा इक संद है, अते इसे करके रब दे एजेंटां ते साधा संतां चेलियां चापणे दीआं धाड़ां दिन ब दिन वाधा हुंदा रहिंदा है। ये गल वक्री है कि इन्हां धाड़ां विच चोर चक्के ते बदमाश अते निखट्टू किस्म दे लोग भी हुंदे हन। ये किहो जी सार्थकता है जो होर लोगों उत्ते जोकां वांग निर्भर हो गए। ये धार्मिक फिलोसफियां बहुता करके पूर्वी मुल्कां दे लोकां विच प्रचलित हन अते इसे करके उत्थे मंदरां मसीतां गुरद्वारियां अते गिरजियां दीआं भरमारां हन। जदों कि पछमी मुल्क विच बंदे नूं खाणा पीणा चाहीदा है अते ऐश करनी चाहीदी है वाली फिलोसफी जोरां उत्ते है। बहुते लोग धार्मिक फिलोसफियां दे चुंगल विच ना फसे होण करके जाती खुशियां दे वेग विच रुण दी कोशिश विच रहिंदे हन कि जिंदगी दी सार्थकता यही है। बहुती जनता इस गल की परवाह भी नहीं करती कि असी खुशियां नूं वधाउण विच किन्ना क वाधा कीता है, सगों इन्हां दीआं दौड़ां तां इस गल विच है कि मैं वध तों वध खुशी अते आराम किवें वरतां। ये खाण लई जीउंदे हन, ना कि जीउंदे रहण लई खांदे हन। तर्क की कसवटी तों दूर होण करके अते धार्मिक लोकां वांगू आराम अते खुशियां की वरतों सिर्फ अपने जाति मफाद उपर निर्भर होण ते ये बहुते लोग कई तरह की दौड़ विच उलझ रहिंदे हन जो इन्हां दीआं खुशियां नूं घुण वांग खांदियां हन। ठीक सेध ना होण करके ये हवा दे बुले वांग कदे इधर ते कदे उधर भटकदे फिरदे हन। इन्हां दा आधार आम तौर ते पदार्थी चीज़ां नूं वरतना अते इकट्ठियां करना है तां कि ये जीवन नूं आरामदायक अते खुशियां भरिया बना सकन। इन्हां दोवां गल्लां लई ये कोई भी पुट्ठी सीधी चाल वरतदे हन। इन्हां दीआं ये चालां ही इन्हां दे टीचिआं नूं कुतरना शुरू कर दिंदियां हन। समूह दी भलाई वाले चक्कर तों दूर होण करके इन्हां लोकां दी भटकण विच जन्म दिन वाधा हुंदा रहिंदा है अते उहनूं दूर करन लई इह कई टीकियां ड्रग्स पुठे सिद्धे खेल तमाशियां अते शराब आदि दा सहारा लैंदे हन जो जिंदगी नूं खुशी आराम अते सार्थक बनाउण दी बजाए उल्टे पासे लिजांदी है। ऐश करन वाली सोचणी दे मालकां नूं की किवें अते क्यों वर्गे सवालां तों चिड़ हुंदी है अते इसे करके पदार्थक बहुलतावां होण दे बावजूद भी उह ना खुश रहिंदे हन। तीजी किस्म की दार्शनिकता तर्क की कसवटी उत्ते जीवन वाली गल है। तर्कशील का धारनी यह सोचता है कि वह क्यों की अते किवें जिंदगी नूं बिताए जिहदे नाल समूह लोगों की भलाई हो सके, समूह लोगों का जीवन आराम अते खुशियां भरिया बन सके। उस समूह की भलाई विच उहदी अपनी भलाई आराम अते खुशी भी लुकी हुंदी है। इहो जी धारना के मालक सार्थक जिंदगी जीउण लई खांदे हन तां कि लंबे समय तक जीउंदा रह के समूह की खुशी विच वाधा कीता जा सके। इन्हां दा जीवन बड़ा नापिया तोलिया होया हुंदा है। ये समय नूं कीमती समझदे हन, ना कि समय की हत्या करदे हन। ये लोग जानदे हन कि मैं अगर टैलीविजन उपर कोई प्रोग्राम देख रहा हाँ तो क्यों देख रहा हाँ, उहदे नाल मेरे किहड़े ज्ञान विच वाधा होवेगा जिस नाल मैं समूह के आराम विच वाधा करन दा यतन करां। ये नहीं कि मेरे कोल कर लई कुछ होर नहीं है इस करके समय नूं पास कर लई टैलीविजन देख रहा। यह गल ही उहदे किताबां पढ़न खाण पीण अते कपड़े खरीदने ते पाउण उपर निर्भर करदी है। तर्क सोचने वाले लोगों का समा इस तरह बंडिया हुंदा है कि उन्हां दा पल पल इस गल की गवाही दिंदा है कि समा नष्ट नहीं किया गया। इन्हां लोगों की सोचनी बड़ी स्पष्ट अते सेध वाली हुंदी है। इन्हां दे सियासी धार्मिक ते समाजिक रिवाजां विच तर्क सोचनी उभर के बाहर दिसदी है। ये सार्थक जिंदगी जीउण वाले लोग किसी भी तरह की बेइंसाफी के खिलाफ खड़े उठते हैं। बेइंसाफी या धक्का इन्हां नाल होवे जां किसी होर नाल, धक्के नूं देख के चुप रहना ये गुनाह समझदे हन। ये लोग इरादे दे पक्के मन दे साफ अते वड्डी सोचनी दे मालक हुंदे हन। अपने आप नूं सदा ही ठीक समझण दी बजाए उल्टा हर गल नूं तर्क दे आधार उत्ते सोच विचार के अपनी भुल दी सोध करन दी कोशिश करदे हन। चुगली निंदिया ढाऊ नुक्ताचीनी होमे ते ईरखा वर्गियां मारू बीमारियां तों दूर रहिंदे हन। ये लोग हर दिन अपने कीते कम्मां दा लेखा जोखा करदे हन कि उह किन्नी कु सार्थक जिंदगी जी रहे हन जिहदे नाल बहुतिआं लोकां दा कुछ सवारिया जा सके। ये ही वह लोग हुंदे हन जिहड़े लोकां दे दुख दर्द नूं अपना समझ के उहदा सार्थक हल लभदे हन अते इसे करके इन्हां दी जिंदगी ही सार्थक जिंदगी हुंदी है। ये तां सी जी मेरा यह छोटा जिहा लेख जिहड़ा मैं तुहाडे नाल सांझा कीता ते हुण मैं तुहाडे टैलीफोन की वेट कर रहा ताकि आपां इस मसले ते
खुल के विचार कर सकीए तुहाडे बारे की विचार आ तुसीं सानूं टैलीफोन कॉल करके अपने विचार जिहड़े हैगे आ उह दस सकदे आ। टैलीफोन नंबर जिहड़ा जिस तरह मैं पहलां वी दस्सिया स्क्रीन दे थल्ले वी आ रिहा हैगा 0300 770 2246। क्योंकि जिहड़ी जिंदगी है जिस तरह मैं इस लेख विच वी जिक्र कीता इह जिंदगी सानूं इक्को वारी मिलदी है तो हर एक बंदे दा जिहड़ा नज़रिया हैगा उह जिंदगी वल डिफरेंट डिफरेंट है। तो साढ़े ते जिहड़ा मलम्मा चढ़ता हैगा जो असी घर में जिहड़ा पलरदे पसरदे हैगे आ। हैलो जी, कौन ते जी कित्थों बोल रहे जी? जगदीश सिंह बोलता जी, ग्लासगो तो। जगदीश जी तुहाडा वेलकम, की कहना चाहोगे मेरे वीर? हमेशा ही तुहाडा अज दा टॉपिक भी बहुत ही की कहिंदे हुंदे आ शलाघा भरिया है। थैंक यू जी। मेरे ख्याल दे विच जे आपां इदां करिए ना, इह मनुखां दी जीवनी नूं दो हिस्सिआं च अगर वंड लईए, इहदा की कहिंदे हुंदे आ इहदा एनालिसिस करन लई, एक तां है कि दुनियादारां दी जीवनी, एक है गुरमुखां दी जीवनी। हाँ जी, हाँ जी। दुनियादारां दी जीवनी विच अग्गों फिर तीन तरह के लोग आउंदे आ, ते सब तो जिहड़े माड़े गिणे गए आ उहनां दी मारू सोच है, बेईमानी, धोखा, फरेब, लुट खसुट, लापरवाही करनी, आले दुआले नूं दुख देई जाणा और इस तरह दी हरकतां करनियां कि मरन तो बाद जे लोकी माड़ा नहीं कहिंदे ना तां इस करके नहीं कहिंदे कि उहनां दे अपने किरदार अच्छे है, लेकिन उहनां दी तस्वीर जिहड़ी है ना उहदा ते काटा वजदा, उहनां नूं कोई पसंद नहीं करदा, खुद उहनां दे अपने घर दे वी उहनां तों परेशान हुंदे। अगली है मिडल क्लास, दुनियादारां दी जीवनी, इह थोड़े जिहे खुदगर्ज हुंदे आ, इह लापरवाह नहीं हुंदे लेकिन बेपरवाह हुंदे आ, पढ़ाई कर लई, काम ते लग गया, विआह हो गया, बच्चे हो गए, बुढ़ापा आ गया, मौत हो गई, तस्वीर इहनां दे वी कितें नहीं लगदी, क्यों? किसे वास्ते तां कुछ कीता ही नहीं। हाँ बिल्कुल, इदां दी दुनिया बथेरे साडे देश च खास करके इदां दे बहुत ज्यादा लोग है जिन्हां नूं सिर्फ इह लगदा कि काका पढ़िया कर ते कोई चंगी नौकरी मिल जूगी, काम कार हो जूगा, फिर चंगा विआह हो जूगा, अच्छी लड़की नाल विआह होगा या अच्छे लड़के नाल होगा, बच्चे होणगे, तुसीं उहनां दा भविख अच्छी तरह बना सकदे हो और बुढ़ापे वास्ते थोड़े जिहे पैसे जोड़ के रखो वगैरह वगैरह, इह किसे दा बुरा नहीं करदे, लेकिन इहनां नूं मैं खुदगर्ज़ इस करके कहिंदा वी इह किसे वास्ते होर किसे वास्ते कुछ नहीं करदे है। अगली है उसारू सोच। हाँ जी, हाँ जी। इह दुनिया दा भला करदे आ, मैं इहदे विच जे तुसीं बुरा ना मन्नो ते मैं ਤੁਹਾਨੂੰ ਕਮ ਸੇ ਕਮ ਇਸ ਕੈਟੇਗਰੀ 'ਚ ਜ਼ਰੂਰ ਲੈ ਕੇ ਆਊਂਗਾ। ਦਾਨ ਪੁੰਨ ਕਰਨਾ, ਦਾਰਸ਼ਨਿਕ ਸੁਭਾਅ ਹੋਣਾ, ਬੁਰਾਈ ਤੋਂ ਬਚਣਾ ਔਰ ਬਲੀਦਾਨ ਔਰ ਤਿਆਗ ਦੀ ਅਵਸਥਾ ਨੂੰ ਰਹਿਣਾ ਵੀ ਜੇ ਲੋੜ ਪੈ ਜਾਵੇ ਤਾਂ ਮੈਂ ਤਿਆਗ ਵੀ ਕਰ ਸਕਦਾ, ਪੈਸਿਆਂ ਦਾ ਤਿਆਗ, ਬੁਰੀ ਚੀਜ਼ਾਂ ਦਾ ਤਿਆਗ ਔਰ ਆਪਣੀ ਜਾਨ ਦਾ ਬਲੀਦਾਨ ਤੱਕ ਵੀ ਇਹ ਲੋਕ ਕਰ ਜਾਂਦੇ ਆ। ਅਤੇ ਇਹਨਾਂ ਦੀ ਤਸਵੀਰ ਜਿਹੜੀ ਨਾ ਮਰਨ ਤੋਂ ਬਾਅਦ ਲੋਕੀ ਖਰੀਦ ਕੇ ਆਪਣੇ ਘਰਾਂ 'ਚ ਟੰਗਦੇ ਨੇ। ਫੋਰ ਐਗਜ਼ਾਮਪਲ ਤੁਸੀਂ ਲਾ ਲਓ ਕਿ ਇੱਥੇ ਬਹੁਤ ਸਾਰੇ ਹੈਗੇ ਸਾਡੇ ਦੇਸ਼ 'ਚ, ਭਗਤ ਸ਼ਹੀਦ ਸਿੰਘ, ਸ਼ਹੀਦ ਭਗਤ ਸਿੰਘ ਜੀ ਨੂੰ ਕਹਿੰਦੇ ਆ, ਇਹ ਉਸਾਰੂ ਸੋਚ ਦੇ ਲੋਕ ਨੇ। ਇਹਨਾਂ ਵਰਗੇ ਬਣਨ ਲਈ ਬਹੁਤ ਸਾਰੇ ਲੋਕ ਕੋਸ਼ਿਸ਼ ਕਰਦੇ ਕਿ ਮੈਂ ਇਹਨਾਂ ਵਰਗਾ ਬਣਾਂ, ਲੇਕਿਨ ਬਣ ਨਹੀਂ ਹੁੰਦਾ ਕਿਉਂਕਿ ਬਚਪਨ ਤੋਂ ਉਹ ਜਿਹੀ ਪਨੀਰੀ ਨਹੀਂ ਲੱਗੀ ਹੋਈ, ਉਹੋ ਜਿਹਾ ਵਾਤਾਵਰਨ ਨਹੀਂ ਹੋਇਆ, ਕਿਸਮਤ ਨੇ ਉਹ ਸਾਥ ਨਹੀਂ ਦਿੱਤਾ ਵੀ ਉਹੋ ਜਿਹੇ ਬੰਦਿਆਂ ਨਾਲ ਉਹਨਾਂ ਦੀ ਕੋਈ ਕੰਪਨੀ ਹੋਵੇ। ਅੱਛਾ, ਇੱਕ ਜਿਹੜੀ ਸਭ ਤੋਂ ਉੱਤਮ ਸ਼੍ਰੇਣੀ ਹੈ ਉਹ ਹੈਗੀ ਹੈ ਗੁਰਮੁਖਾਂ ਦੀ ਜੀਵਨੀ। ਹਾਂਜੀ, ਹਾਂਜੀ। ਇਹ ਦੁਨੀਆਦਾਰਾਂ ਦੀ ਜੀਵਨੀ ਸੀ, ਮਾਰੂ ਸੋਚ, ਔਰ ਦੂਸਰਾ ਹੈਗਾ ਕਿ ਖੁਦਗਰਜ਼ਾਂ ਵਾਲੀ, ਇੱਕ ਉਸਾਰੂ ਸੋਚ। ਅਤੇ ਗੁਰਮੁਖਾਂ ਦੀ ਜਿਹੜੀ ਜੀਵਨੀ ਹੈ ਨਾ, ਸਾਸ ਗਰਾਸ ਨਾਮ ਜਪਣਾ, ਹਾਂਜੀ ਹਾਂਜੀ, ਰਹਿਣ ਗਵਾਈ ਸੋਏ ਕੇ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ, ਉਹਨਾਂ ਨੂੰ ਨਾਮ ਤੋਂ ਬਿਨਾਂ ਹੋਰ ਕੁਛ ਚੰਗਾ ਹੀ ਨਹੀਂ ਲੱਗਦਾ, ਤੁਝ ਬਿਨ ਘੜੀ ਨਾ ਜੀਵਣਾ, ਤ੍ਰਿਗ ਰਹਿਣਾ ਸੰਸਾਰ, ਔਰ ਨਾਮਾ ਕਹੇ ਤਰਲੋਚਨਾ, ਮੁਕਤ ਰਾਮ ਸੰਭਾਲ, ਹੱਥ ਪੈਰ ਮੇਰੇ ਕਾਮ ਮੇ ਮੇਰਾ ਚਿੱਤ ਨਿਰੰਜਨ ਨਾਲ। ਉਹ ਕਹਿੰਦੇ ਵੀ ਭਾਵੇਂ ਮੈਂ ਸਾਹ ਲੈਂਦਾ ਹੋਵਾਂ ਜਾਂ ਗਰਾਸ ਜਿਵੇਂ ਰੋਟੀ ਖਾਂਦਾ ਹੋਵਾਂ, ਉਸ ਵੇਲੇ ਮੈਂ ਰੱਬ ਦਾ ਨਾਮ ਜਪਾਂ ਔਰ ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ, ਵਿਰਪ ਕਰੇ ਚਾਤਰ ਕੀ ਨਿਆਈ। ਇਹਨਾਂ ਨੂੰ ਹਮੇਸ਼ਾ ਪ੍ਰਭੂ ਭਗਤੀ ਦੀ
खोज होंगी है वो ना जुड़े रहना होंगे इन्हों माया दे नाल कोई सरोकार नहीं होंगे जे मिल गई तो खा ली नहीं मिली तो रब का भाणा मान लिया ये गुरमुखां दी जिहड़ी जीवनी है ना ये तो कोई टावा लखां करोड़ां च एक होंदा फिर इन्हां इन्हां तस्वीरां तो फिर बई ना सिर्फ खरीदियां जांदियां ने उन्हां ते हार भी चढ़ाए जांदे आ उन्हां उन्हां दी कई जगह ते पूजा भी की जाती इन्हां च गुरु पीर जिहड़े सारे आ जांदे आ सो दुबारा फिर खत्म करने लई कहां कि दुनियादारां दी जीवनी विच तीन श्रेणियां ते गुरमुखां दी इक्को श्रेणी है जीवनी ते कोशिश करिए कि मारू सोच वाले बेईमानी धोखा फरेब लुट खसुट इन वर्गे सानू रब ना बनावे ते हो सके तो खुरजगर खुदगर्ज भी ना बनावे जिहदे विच बस जम्मे बच्चे पैदा किए तो मर गया तो किसी नूं पता ही नहीं लगा भी कदों आया कदों चले गया जिहड़ी उसारू सोच हैगी दुनियादारां दी उहदे विच ਉਹ ਲੋਕ ਹੈਗੇ ਜਿਹੜਾ ਪਿੱਛੇ ਆਪਣਾ ਨਾਮ ਛੱਡ ਜਾਂਦੇ ਆ ਔਰ ਹੁਣ ਮਰਨ ਤੋਂ ਬਾਅਦ ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਨਾ ਉਹ ਵੇਚੀਆਂ ਜਾਂਦੀਆਂ ਨੇ ਬਾਕੀ ਦੇ ਜਿਹੜੇ ਤੇ ਮਾਰੂ ਸੋਚ ਤੇ ਖੁਦਗਰਜ਼ ਤਸਵੀਰਾਂ ਨੂੰ ਛੱਡੋ ਉਹਨਾਂ ਦਾ ਕੋਈ ਨਾਂ ਲੈ ਕੇ ਰਾਜੀ ਨਹੀਂ ਇਦਾਂ ਹੀ ਸੋ ਰੱਬ ਅੱਗੇ ਅਰਦਾਸ ਹੈ ਕਿ ਸਾਨੂੰ ਕਮ ਸੇ ਕਮ ਉਸਾਰੂ ਸੋਚ ਬਣਾਵੇ ਔਰ ਰੱਬ ਦੇ ਲੜ ਲਾਵੇ ਜਿਹੜੇ ਰੱਬ ਦੇ ਲੜ ਲੱਗਣਾ ਚਾਹੁੰਦੇ ਆ ਜਿਹੜੇ ਨਹੀਂ ਵੀ ਚਾਹੁੰਦੇ ਉਹ ਵੀ ਸੰਸਾਰ ਦਾ ਕੋਈ ਭਲਾ ਕਰਨ ਕੋਈ ਚੈਰਿਟੀ ਵਾਲੇ ਕੰਮ ਕਰਨ ਅਤੇ ਜਿਸ ਤਰ੍ਹਾਂ ਕਹਿੰਦੇ ਵੀ ਵੰਡ ਕੇ ਛਕਣਾ ਇਕੱਲਾ ਇਹ ਹੀ ਨਹੀਂ ਵੀ ਸਿਰਫ ਪ੍ਰਸ਼ਾਦੇ ਹੀ ਛਕਣੇ ਆ ਵੰਡ ਕੇ ਜਿਹੜੀ ਤੁਹਾਡੇ ਕੋਲ ਕੋਈ ਅੱਛਾ ਕੋਈ ਸੁਝਾਉ ਹੈ ਕੋਈ ਅੱਛੀ ਤੁਹਾਡੇ ਕੋਲ ਸ਼ਿਕਸ਼ਾ ਹੈ ਉਹ ਤੁਸੀਂ ਕਿਸੇ ਨੂੰ ਵੰਡਦੇ ਹੋ ਅਤੇ ਮੈਂ ਇੰਨੇ ਲਫ਼ਜ਼ ਕਹਿੰਦਾ ਤੁਹਾਡੇ ਕੋਲੋਂ ਖਿਮਾ ਚਾਹੂੰਗਾ ਬਾਕੀ ਵੀ ਵੇਟ ਕਰਦੇ ਹੋਣੇ ਆ ਅਤੇ ਆਪਾਂ ਮੁਲਾਕਾਤ ਫਿਰ ਕਰਾਂਗੇ ਥੈਂਕ ਯੂ ਜੀ ਓਕੇ ਸਰ ਥੈਂਕ ਯੂ ਮੇਰੇ ਵੀਰ ਇਹ ਤਾਂ ਸੀ ਜੀ ਜਗਦੀਸ਼ ਸਿੰਘ ਹੋਣੀ ਸਕੋਟਲੈਂਡ ਤੋਂ ਜਿਨ੍ਹਾਂ ਨੇ ਗਲਾਸਗੋ ਤੋਂ ਫੋਨ ਸੀ ਕੀਤਾ ਤੁਸੀਂ ਵੀ ਆਪਣੇ ਵਿਚਾਰ ਜਿਹੜੇ ਸਾਡੇ ਨਾਲ ਸਾਂਝੇ ਕਰ ਸਕਦੇ ਹੋ 0300-770-2246 ਕਿਉਂਕਿ ਇਸ ਮਸਲੇ ਬਾਰੇ ਸਾਨੂੰ ਸੀਰੀਅਸਲੀ ਸੋਚਣ ਦੀ ਗੱਲ ਹੈ ਹੈਲੋ ਜੀ ਕੌਣ ਤੇ ਜੀ ਕਿੱਥੋਂ ਬੋਲ ਰਹੇ ਜੀ ਮੈਂ ਡਾਕਟਰ ਸਾਹਿਬ ਫਕੀਰ ਚੰਦ ਚੌਹਾਨ ਬੋਲਦਾ ਬਰਮਿੰਘਮ ਤੋਂ ਚੌਹਾਨ ਸਾਹਿਬ ਤੁਸੀਂ ਜ਼ਿੰਦਗੀ ਦੀ ਸਾਰਥਕਤਾ ਬਾਰੇ ਕੀ ਕਹਿਣਾ ਚਾਹੋਗੇ ਦੇਖੋ ਜਿਹੜੀ ਜ਼ਿੰਦਗੀ ਦੀ ਸਾਰਥਕਤਾ ਆ ਉਹ ਜ਼ਿਆਦਾ ਤਾਂ ਗਿਆਨ ਨਹੀਂ ਪ੍ਰਾਪਤ ਹੁੰਦਾ ਹਾਂ ਹਾਂ ਕਿਉਂਕਿ ਜੇ ਤੁਹਾਡੀ ਸੋਚ ਹੀ ਉੱਦਾਂ ਦੀ ਆ ਤਾਂ ਫਿਰ ਤਾਂ ਬੰਦਾ ਸਾਰੀ ਜ਼ਿੰਦਗੀ ਉੱਧਰ ਹੀ ਲਾਉਂਦਾ ਬਿਲਕੁਲ ਬਿਲਕੁਲ ਕਿਉਂਕਿ ਹੁਣ ਦੇਖੋ ਭਾਰਤ ਦੇ ਵਿੱਚ ਆਪਾਂ ਦੇਖਿਓ ਵੀ ਜਿੱਦਾਂ ਆਪਣੇ ਗੱਲਾਂ ਬਾਤਾਂ ਵੀ ਕੀਤੀਆਂ ਵੀ ਧਰਮਾਂ ਵਾਲੇ ਆਪਣੇ ਧਰਮ ਨੂੰ ਕਹਿੰਦੇ ਆ ਚੰਗਾ ਪਰ ਇੰਡੀਆ ਦੇ ਵਿੱਚ ਤਾਂ ਉੱਥੇ ਤਾਂ ਇੰਨਾ ਕੁਛ ਜਾਲ ਵਿਛਿਆ ਆ ਹਾਂਜੀ ਹਾਂਜੀ ਤੇ ਉਹ ਤਾਂ ਕਹਿੰਦੇ ਮੇਰਾ ਦੇਵਤਾ ਉਹਨੂੰ ਵਧੀਆ ਆ ਹਾਂਜੀ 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 ਉੱਥੇ ਈਸ਼ਵਰ ਦੀ ਗੱਲੇ ਨਹੀਂ ਬਿਲਕੁਲ ਨਹੀਂ ਹੈ ਬਿਲਕੁਲ ਨਹੀਂ ਦੇਖੋ ਉੱਥੇ ਭਾਰਤ ਦੇ ਵਿੱਚ ਕਈਆਂ ਨੇ ਰਾਜਾ ਰਾਮ ਮੋਹਨ ਰਾਏ ਨੇ ਕਿਹਾ ਵੀ ਇੱਕ ਈਸ਼ਵਰ ਨੂੰ ਮੰਨ ਲਓ ਪਰ ਨਹੀਂ ਕਿਸੇ ਨੂੰ ਉਹਨਾਂ ਦੀ ਗੱਲ ਨਹੀਂ ਮੰਨੀ ਇੱਥੇ ਤੱਕ ਉੱਥੇ ਦੇ ਪੋਲੀਟੀਸ਼ੀਅਨ ਵੀ ਦੇਖੋ ਹਾਂਜੀ ਉਹਨੀ ਲੋਕਾਂ ਨੂੰ ਕਿੱਦਾਂ ਜਾਣੀ ਲੜਾਉਂਦੇ ਆ ਵੀ ਤੁਸੀਂ ਆਹ ਨਾਰਾ ਲਾਓ ਦੂਸਰਾ ਕਹਿੰਦਾ ਆਹ ਲਾਓ ਉਹ ਦੇਖੋ ਉਹਨੀ ਦੇ ਜਦੋਂ ਲੀਡਰ ਹੀ ਇੱਦਾਂ ਦੇ ਆ ਤਾਂ ਉਹਨੇ ਵਿਕਾਸ ਕੀ ਕਰਨਾ ਪਰ ਇਹ ਹੈਗੀ ਆ ਵੀ ਜਿਹੜੀ ਜਿਹੜਾ ਜੀਵਨ ਆ ਇਹਦਾ ਕੋਈ ਮਕਸਦ ਹੋਣਾ ਚਾਹੀਦਾ ਐਬਸੋਲੂਟਲੀ ਐਬਸੋਲੂਟਲੀ ਕਿਉਂਕਿ ਇਹ ਨਹੀਂ ਵੀ ਜੀਵਨ ਮਿਲ ਗਿਆ ਜੀ ਬਸ ਉਹਨੂੰ ਉੱਦਾਂ ਹੀ ਜਾਈ ਗਵਾ ਦਿਓ ਪਰ ਇਹ ਹੁੰਦਾ ਤਾਂ ਦਿਆ ਜੇ ਤੁਹਾਡੀ ਸੋਚ ਸਹੀ ਹੈ ਹਾਂਜੀ ਹਾਂਜੀ ਜਿੱਦਾਂ ਹੁਣ ਆਪਦੇ ਪ੍ਰੋਗਰਾਮ ਦਾ ਵੀ ਹੈਗਾ ਵੀ ਸੋਚ ਦਾ ਸਫ਼ਰ ਹੈ ਪਰ ਹੁਣ ਜੇ ਜ਼ਿੰਦਗੀ ਉੱਦਾਂ ਹੀ ਲਾਈ ਲੱਗ ਬਣ ਕੇ ਕਿਉਂਕਿ ਭਾਰਤ ਦੇ ਵਿੱਚ ਤਾਂ ਜਿਹੜੀ ਲਾਈ ਲਗਤਾ ਬਹੁਤ ਹੈ ਕਿਉਂਕਿ ਮੈਂ ਉੱਥੇ ਜਾਂਦਾ ਰਹਿੰਦਾ ਬਹੁਤ ਲੋਕਾਂ ਨੂੰ ਸਮਝਾਉਂਦੇ ਵੀ ਤੁਸੀਂ ਇਹ ਇਹ ਆਪਣਾ ਟਾਈਮ ਅਜਾਈ ਕਿਉਂ ਗਵਾਉਂਦੇ ਇਹ ਚੌਹਾਨ ਸਾਹਿਬ ਜਿਹੜੀ ਜਨਤਾ ਅੱਗੇ ਵੀ ਆਪਾਂ ਇੱਕ ਵਾਰੀ ਗੱਲ ਕੀਤੀ ਜਿਹੜੇ ਇੱਥੇ ਵੀ ਆਪਣੇ ਲੋਕੀ ਆਏ ਇੱਥੇ ਵੀ ਉਹਨਾਂ ਦਾ ਇਹੋ ਹਾਲ ਆ ਨਹੀਂ ਨਹੀਂ ਸੋਚ ਤਾਂ ਉਹੀ ਹੈ ਹਾਂ ਹੁਣ ਉਹ ਦੇਖੋ ਵੀ ਇਹਨਾਂ ਨੂੰ ਕਈ ਵਾਰੀ ਕਈ ਬੰਦੇ ਗੱਲਾਂ ਗੱਲਾਂ ਦੇ ਵਿੱਚ ਫਟਕਾਰ ਵੀ ਪਾਉਂਦੇ ਆ ਹਾਂਜੀ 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 ਕਿਉਂਕਿ ਇੱਥੇ ਦਾ ਇੱਕ ਪੋਲੀਟੀਸ਼ੀਅਨ ਸੀ ਉਹ ਜਾਣੀ ਵਰਲਡ ਦੀ ਕਾਨਫਰੰਸ ਸੀ ਵੀ ਉੱਥੇ ਜਾਣੀ ਮਤਲਬ ਪਹਿਲਾਂ ਭਾਰਤ ਨੂੰ ਦੇਖੋ ਪਹਿਲਾਂ ਅਨਾਜ ਵੀ ਘੱਟ ਹੁੰਦਾ ਸੀ ਹਾਂਜੀ ਹਾਂਜੀ ਕਿਉਂਕਿ ਅਮਰੀਕਾ ਤੋਂ ਅਨਾਜ ਮੰਗਦੇ ਸੀ ਕਦੇ ਕੁਛ ਔਰ ਹੋਰ ਲੋੜਾਂ ਵੀ ਹੁੰਦੀਆਂ ਸੀ ਹੁਣ ਤੁਸੀਂ ਦੇਖੋ ਵੀ ਅਜੇ ਤੱਕ ਵੀ ਆਹ ਮੁਲਕ ਏਡ ਦਿੰਦਾ ਕਿਉਂਕਿ ਪਰ ਬੜੀ ਤਾਂ ਗੱਲ ਆ ਵੀ ਇੱਕੋ ਲੀਡਰ ਨੇ ਜਾਣੀ ਬੋਲਦੇ ਨੇ ਕਿਹਾ ਸੀ ਵੀ ਇੰਡੀਆ ਦੇ ਲੋਕਾਂ ਨੂੰ ਇਹ ਜਿਹੜਾ ਤੁਸੀਂ ਏਡ ਦਿੰਦੇ ਆ ਇਹ ਬੰਦ ਕਰਨੀ ਚਾਹੀਦੀ
ਉਹਨੇ ਕਿਹਾ ਵੀ ਜਦ ਉਹ ਇੰਨਿਆਂ ਨੂੰ ਕਿ ਦੇਵੀ ਦੇਵਤਿਆਂ ਨੂੰ ਮੰਨਦੇ ਉਹਨਾਂ ਤੋਂ ਕੁਛ ਲੈਣ ਬਿਲਕੁਲ ਵੀ ਉਹ ਜਦ ਉਹ ਇੰਨਾ ਦਾਵਾ ਕਰਦੇ ਆ ਵੀ ਉਹਨਾਂ ਨੂੰ ਤਾਂ ਇੱਥੇ ਮੰਗਣਾ ਹੀ ਨਹੀਂ ਚਾਹੀਦਾ ਹਾਂਜੀ ਹਾਂਜੀ ਹੁਣ ਤੁਸੀਂ ਦੇਖੋ ਵੀ ਜੇ ਉਹ ਇਸ ਧਿਆਨ ਲੋ ਦੂਏ ਪਾਸੇ ਲੋਕਾਂ ਦੇ ਲਾਉਣ ਹੁਣ ਪਹਿਲਾਂ ਤਾਂ ਦੇਖੋ ਵੀ ਦੋ ਜਾਣੀ ਜ਼ਿੰਦਗੀ ਦੇ ਵਿੱਚ ਪਹਿਲਾਂ ਤਾਂ ਸਿਹਤ ਆ ਹਾਂਜੀ ਔਰ ਫਿਰ ਸਿੱਖਿਆ ਹੈ ਹਾਂਜੀ ਹਾਂਜੀ ਕਿਉਂਕਿ ਜੇ ਬਚਪਨ ਤੋਂ ਇੱਧਰ ਧਿਆਨ ਦਿੱਤਾ ਜਾਵੇ ਤਾਂ ਇੱਕ ਤਾਂ ਤੁਸੀਂ ਤੰਦਰੁਸਤ ਰਹਿੰਦੇ ਹਾਂਜੀ ਹਾਂਜੀ ਫਿਰ ਉਹ ਜਿਹੜੀ ਸਹੀ ਸਿੱਖਿਆ ਆਉਂਦੀ ਫਿਰ ਇਹ ਗਿਆਨ ਆਉਂਦਾ ਹੁਣ ਉੱਥੇ ਤੁਸੀਂ ਦੇਖੋ ਵੀ ਜਿਹੜੀ ਪੜ੍ਹਾਈ ਵੀ ਜਿਹੜੀ ਆ ਕਿੰਨੇ ਲੋਕ ਪੜ੍ਹਦੇ ਆ ਹਾਂਜੀ ਹਾਂਜੀ ਔਰ ਪੜ੍ਹਾਈ ਦੇ ਵਿੱਚ ਵੀ ਬਹੁਤ ਕਰਪਸ਼ਨ ਆ ਕਿਉਂਕਿ ਜਿਹੜੇ ਹੁਣ ਭਾਰਤ ਦੇ ਵਿੱਚ ਤੁਸੀਂ ਦੇਖੋ ਵੀ ਜਿੰਨੇ ਵੀ ਗਾਂ ਦੇ ਉੱਥੇ ਇੰਨਾ ਹੀ ਹੁੰਦਾ ਵੀ ਮੈਂ ਪੜ੍ਹ ਕੇ ਕੋਈ ਮੈਨੂੰ ਨੌਕਰੀ ਮਿਲ ਜਾਵੇ ਹਾਂਜੀ ਹਾਂਜੀ ਇਹ ਚਲੋ ਨੌਕਰੀ ਤਾਂ ਚਾਹੀਦੀ ਆ ਪਰ ਉਹਦਾ ਜਾਣੀ ਉਹ ਗਿਆਨ ਹੋਣਾ ਚਾਹੀਦਾ ਵੀ ਮੈਂ ਜ਼ਿੰਦਗੀ 'ਚ ਕੁਛ ਨਾ ਕੁਛ ਕਰਾਂ ਐਬਸੋਲੂਟਲੀ ਕਿਉਂਕਿ ਦੇਖੋ ਹੁਣ ਜਿੱਥੇ ਐਜੂਕੇਸ਼ਨ ਨਹੀਂ ਹੈਗੀ ਉੱਥੇ ਐਜੂਕੇਸ਼ਨ ਹੋਣੀ ਚਾਹੀਦੀ ਹੈ ਐਜੂਕੇਸ਼ਨ ਦਾ ਸਟੈਂਡਰਡ ਹੋਣਾ ਚਾਹੀਦਾ ਹੁਣ ਇੱਥੇ ਤੁਸੀਂ ਦੇਖੋ ਵੀ ਆਹ ਜਿਹੜਾ ਮੁਲਕ ਆ ਇਹਨੀ ਕਿੰਨੀ ਐਜੂਕੇਸ਼ਨ ਦੇ ਲਈ ਇਹ ਕੰਮ ਕਰਦੇ ਆ ਹਾਂਜੀ ਹਾਂਜੀ ਇਹ ਤਾਂ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਵੀ ਬਹੁਤ ਏਡ ਦਿੰਦੇ ਆ ਹਾਂਜੀ ਫਿਰ ਹੈਲਥ ਬਾਰੇ ਦੇਖੋ ਪਰ ਜਿਹੜਾ ਇਹ ਤੱਕਣਾ ਜੀ ਵੀ ਦੇਖੋ ਜਦ ਕਿਸੇ ਨਾਲ ਗੱਲ ਕਰਕੇ ਦੇਖੋ ਜੀ ਬਸ ਜੀ ਇਹ ਤਾਂ ਉੱਪਰ ਜਾ ਕੇ ਸਭ ਕੁਝ ਮਿਲਦਾ ਫਿਰ ਉਹ ਦੇਖੋ ਕਈ ਬੰਦੇ ਇੰਨੇ ਆ ਵੀ ਜੇ ਕੋਈ ਮਾੜਾ ਕੰਮ ਕਰਦਾ ਉਹਨੂੰ ਜਾਣੀ ਕਹਿੰਦੇ ਆ ਵੀ ਚਲੋ ਇਹ ਜੇ ਬਚ ਗਿਆ ਇਹਦਾ ਤਾਂ ਉੱਪਰ ਜਾ ਕੇ ਫੈਸਲਾ ਹੋਣਾ ਦੱਸੋ ਕਿੱਦਾਂ ਦੀਆਂ ਗੱਲਾਂ ਬਣਾਈਆਂ ਬਿਲਕੁਲ ਬਿਲਕੁਲ ਉਹ ਜਿਹੜੇ ਲੁੱਟਣ ਵਾਲੇ ਆ ਉਹ ਨੀ ਬਣਾਈਆਂ ਹਾਂਜੀ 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 ਹੁਣ ਕਿਉਂਕਿ ਜੇ ਤੁਸੀਂ ਇੱਥੇ ਹੀ ਤੁਸੀਂ ਦੇਖੋ ਜਿਹੜੇ ਅਪਰਾਧੀ ਆ ਜਿਹੜੇ ਬਾਬੇ ਬਣੇ ਹੋਏ ਆ ਦੇਖੋ ਵੀ ਕਿੱਦਾਂ ਲੋਕਾਂ ਨੂੰ ਲੁੱਟਦੇ ਆ ਜੇ ਤੁਸੀਂ ਡਟਦੇ ਆ ਲੋਕਾਂ ਦੀ ਸੋਚ ਬਦਲਦੇ ਆ ਤਾਂ ਤੁਸੀਂ ਉਹਨੂੰ ਉਹਨਾਂ ਨੂੰ ਜੇਲ੍ਹ ਚ ਵੀ ਭਜਾ ਸਕਦੇ ਆ ਬਿਲਕੁਲ ਬਿਲਕੁਲ ਭਜਾ ਸਕਦੇ ਹੁਣ ਦੇਖੋ ਕਿੰਨੇ ਕੁਝ ਗਏ ਭਾਵੇਂ ਥੋੜੇ ਗਏ ਆ ਪਰ ਫਿਰ ਵੀ ਬਾਕੀ ਉਹ ਏਦਾਂ ਹੈਗਾ ਵੀ ਜਿਹੜਾ ਉੱਥੇ ਨਾ ਜੋ ਜਾਲ ਭਾਰਤ ਦੇ ਵਿੱਚ ਵਿਛਿਆ ਆ ਉਹ ਏਦਾਂ ਦੇ ਲੋਕਾਂ ਨੇ ਵਿਛਾਇਆ ਫਿਰ ਉਹ ਦੇਖੋ ਡਰਾਮੇ ਵੀ ਬੜੇ ਕਰਦੇ ਆ ਉਹ ਜਾਣੀ ਤੁਸੀਂ ਦੇਖੋ ਉਹਨਾਂ ਕੋਲ ਇੰਨਾ ਪੈਸਾ ਕਦੀ ਕਹਿੰਦੇ ਜੀ ਵੀ ਅਸੀਂ ਕੁਛ ਵਿਆਹ ਕਰ ਦਿੱਤੇ ਆ ਉਹ ਵਿਆਹ ਤਾਂ ਥੋੜੇ ਕੀਤੇ ਪਰ ਉਹਨਾਂ ਨੂੰ ਲੋਕਾਂ ਨੂੰ ਇੰਨੇ ਪੈਸੇ ਦਿੰਦੇ ਆ ਤਾਂ ਉਹਦੇ ਵਿੱਚ ਜੇ ਥੋੜੇ ਜਿਹੇ ਵਿਆਹ ਵੀ ਕਰ ਦਿੱਤੇ ਤਾਂ ਕੀ ਕਰ ਦਿੱਤਾ ਪਰ ਬੜੀ ਤਾਂ ਗੱਲ ਇਹ ਹੈਗੀ ਆ ਵੀ ਜਿਹੜੀ ਜ਼ਿੰਦਗੀ ਆ ਇਹਦਾ ਕੋਈ ਜਿਉਣ ਦਾ ਮਕਸਦ ਹੋਣਾ ਚਾਹੀਦਾ ਬਾਕੀ ਐਵੇਂ ਨੀ ਵੀ ਜ਼ਿੰਦਗੀ ਐਵੇਂ ਜਾਣੀ ਬਿਲਕੁਲ ਵਿਅਰਥ ਨਹੀਂ ਹੋਣੀ ਚਾਹੀਦੀ ਬਿਲਕੁਲ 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 ਤੇ ਔਰ ਆਪ ਵੀ ਆਪਣੇ ਆਪ ਨੂੰ ਸੋਚ ਕੇ ਚੱਲੋ ਔਰ ਦੂਸਰੇ ਦੂਸਰਿਆਂ ਨੂੰ ਵੀ ਇੱਧਰ ਲਾਓ ਬਿਲਕੁਲ ਔਰ ਫਿਰ ਇਹ ਜਾਣੀ ਕਲਿਆਣ ਹੋ ਸਕਦਾ ਬਿਲਕੁਲ ਬਿਲਕੁਲ ਜੈ ਭੀਮ ਜੈ ਭਾਰਤ ਜੈ ਭੀਮ ਜੈ ਭਾਰਤ ਇਹ ਤਾਂ ਸੀ ਜੀ ਮੇਰੇ ਵੀਰ ਫਕੀਰ ਚੰਦ ਚੌਹਾਨ ਹੋਣੀ ਬਰਮਿੰਘਮ ਤੋਂ ਜਿਨ੍ਹਾਂ ਨੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਜ਼ਿੰਦਗੀ ਦਾ ਕੋਈ ਮਕਸਦ ਹੋਣਾ ਚਾਹੀਦਾ ਜੇ ਜ਼ਿੰਦਗੀ ਦਾ ਕੋਈ ਮਕਸਦ ਨਹੀਂ ਹੈ ਕ੍ਰਿਸਟੋਫਰ ਹਿਚਨਸ ਜਿਹੜਾ ਮੈਂ ਅੱਗੇ ਵੀ ਸ਼ਾਇਦ ਇੱਕ ਦੋ ਵਾਰੀ ਗੱਲ ਕੀਤੀ ਸੀ ਇੱਥੇ ਦਾ ਇੱਕ ਰਾਈਟਰ ਹੋਇਆ ਅਤੇ ਸ਼ਾਇਦ ਅਮੈਰੀਕਨ ਸੀ ਉਹਨੇ ਕਿਹਾ ਸੀ ਵੀ ਜੇ ਮੈਂ ਮਰਨ ਤੋਂ ਬਾਅਦ ਇਸ ਸਮਾਜ ਨੂੰ ਵਧੀਆ ਸਮਾਜ ਬਣਾ ਕੇ ਨਹੀਂ ਜਾਂਦਾ ਹੈਗਾ ਤਾਂ ਮੇਰੇ ਜੀਣ ਦਾ ਕੋਈ ਮਕਸਦ ਨਹੀਂ ਸੀ ਕਿ ਸਾਡਾ ਮਕਸਦ ਜਿਹੜਾ ਹੈਗਾ ਸਿਰਫ ਇਹੀ ਹੈ ਹਲੇ ਵੀ ਅਸੀਂ ਇਹ ਜਿਹੜਾ ਪੈਸੇ ਕਮਾ ਲਏ ਬੱਚੇ ਪੈਦਾ ਕਰ ਲਏ ਅਤੇ ਉਦੋਂ ਬਾਅਦ ਚਲੇ ਗਏ ਇਦੋਂ ਜਾ ਵਧੀਆ ਮਕਸਦ ਤਾਂ ਉਹਨਾਂ ਜਾਨਵਰਾਂ ਪੰਛੀਆਂ ਦਾ ਯਾਨੀ ਕਿ ਮਕਸਦ ਹੈ ਜਿਨ੍ਹਾਂ ਦੀ ਚਮੜੀ ਵੀ ਕੰਮ ਆਉਂਦੀ ਹੈ ਜਿਨ੍ਹਾਂ ਦੀਆਂ ਹੱਡੀਆਂ ਵੀ ਕੰਮ ਆਉਂਦੀਆਂ ਹੈ ਜਿਹੜੇ ਸਾਨੂੰ ਸਾਰੀ ਉਮਰ ਦੁੱਧ ਵੀ ਦਿੰਦੇ ਹੈ ਸੋ ਵੀ ਹੈਵ ਟੂ ਥਿੰਕ ਅਬਾਊਟ ਇਟ ਹੈਲੋ ਜੀ ਕੌਣ ਤੇ ਜੀ ਕਿੱਥੋਂ ਬੋਲ ਰਹੇ ਜੀ ਹੈਲੋ ਡਾਕਟਰ ਸਾਹਿਬ ਨਮਸਕਾਰ ਜੈ ਭੀਮ ਜੈ ਭਾਰਤ ਜੈ ਭੀਮ ਜੈ ਭਾਰਤ ਮਾਨ ਸਾਹਿਬ ਤੁਸੀਂ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦਾ ਤੁਸੀਂ ਮੁੱਦਾ ਲੈ ਕੇ ਆਏ ਹੋ ਨਾ ਬਹੁਤ ਹੀ ਇੱਕ ਅਹਿਮ ਮੁੱਦਾ ਹੈਗਾ ਆ ਕਿ ਤੁਸੀਂ ਜਿੱਦਾਂ ਦੇਖੋ ਜਿਹੜੀ ਆ ਆਦਮੀ ਦਾ ਇਨਸਾਨ ਦਾ ਵਰਤਾਓ ਆ ਨਾ ਉਹ ਠੀਕ ਹੋਣਾ ਚਾਹੀਦਾ ਹੈਗਾ ਤੇ ਅੱਜ ਕੱਲ੍ਹ ਲੋਕ ਧਰਮ ਦੇ ਨਾਂ ਤੇ ਇੱਕ ਦੂਸਰੇ ਨਾਲ ਨਫ਼ਰਤ ਕਰਦੇ ਆ ਉਹ ਇਨਸਾਨੀਅਤ ਵੱਲ ਨਹੀਂ ਦੌੜਦੇ ਆਪਣੇ ਧਰਮ ਨੂੰ ਇਹੋ ਜਿਹਾ ਬਣਾ ਦਿੰਦੇ ਕਿ ਦੂਸਰੇ ਆਪ ਆਦਮੀ ਨਾਲ ਨਫ਼ਰਤ ਹੀ ਕਰਨੀ ਆ ਹਾਂ ਜਿਸ ਦੇਖੋ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਏਕ ਨੂਰ ਸੇ ਸਭ ਜਗ ਉਪਜਿਆ ਕੌਣ ਭਲੇ ਕੌਣ ਮੰਦੇ ਔਰ ਉੱਪਰ ਲਿਖਿਆ ਏਕ ਓਂਕਾਰ ਪਰਮਾਤਮਾ ਇੱਕ ਹੀ ਆ ਕਦੀ ਇਸ ਚੀਜ਼ ਨੂੰ ਫੋਲੋ ਹੀ ਨਹੀਂ ਕੀਤਾ ਕਿਸੇ ਨੇ ਕਿ ਅਗਰ ਅਸੀਂ ਲੋਕ ਇਸ ਚੀਜ਼ ਨੂੰ ਫੋਲੋ ਕਰਦੇ ਤਾਂ ਭਾਰਤ ਜਿਹੜਾ ਇੱਕ ਸਵਰਗ ਦੇਸ਼ ਬਣ ਸਕਦਾ ਤੇ ਦੇਖੋ ਜਿਹੜੇ ਸਾਡੇ ਬੜੇ ਬੜੇ ਲੋਕ ਹੋਏ ਆ ਜਿਸ ਦਾ ਤਥਾਗਤ ਭਗਵਾਨ ਬੁੱਧ ਹੋਏ ਆ ਗੁਰੂ ਨਾਨਕ ਜੀ ਹੋਏ ਆ ਗੁਰੂ ਗੋਬਿੰਦ ਸਿੰਘ ਜੀ ਹੋਏ ਆ ਕਬੀਰ ਜੀ ਹੋਏ ਆ ਗੁਰੂ ਰਵਿਦਾਸ ਜੀ ਹੋਏ ਆ
ਇਹਨਾਂ ਸਾਰਿਆਂ ਨੇ ਮਾਂ ਜਿਹੜੀ ਹੈ ਨਾ ਇਨਸਾਨੀਅਤ ਦੇ ਬਾਰੇ ਕੰਮ ਕੀਤਾ ਕਿ ਇਨਸਾਨ ਇੱਕ ਆ ਔਰ ਇਨਸਾਨ ਨੂੰ ਇਨਸਾਨ ਸਮਝੋ। ਲੇਕਿਨ ਅੱਜ ਦੀ ਮੈਂ ਤੁਹਾਨੂੰ ਘਟਨਾ ਦੱਸਦਾ ਹਾਂ, ਇੱਕ ਇੱਧਰ ਇੱਕ ਜਿੱਧਰ ਮੱਧ ਪ੍ਰਦੇਸ਼ ਦੇ ਵਿੱਚ ਇੱਕ ਖੂਹ ਆ ਉੱਥੇ ਔਰ ਇੱਕ ਨਲਕਾ ਆ ਪਿੰਡ ਦੇ ਵਿੱਚ ਲਗਾਇਆ ਔਰ ਉੱਚੀ ਜਾਤੀ ਦੇ ਲੋਕ ਉਹਨਾਂ ਦੇ ਲੋਕਾਂ ਨੂੰ ਪਾਣੀ ਨਹੀਂ ਭਰਨ ਦਿੱਤੇ ਕਿ ਤੁਸੀਂ ਛੂਤ ਆ। ਉਹਨਾਂ ਲੋਕਾਂ ਨੂੰ 3 ਮੀਲ ਜਾ ਕੇ ਪਾਣੀ ਭਰ ਕੇ ਆਪਣੇ ਬੱਚਿਆਂ ਲਈ ਲਿਆਉਣਾ ਪੈਂਦਾ ਔਰ ਉਹ ਪਾਣੀ ਕਿੱਦਾਂ ਦਾ ਹੈ ਤੁਸੀਂ ਉਹ ਪਸ਼ੂ ਨਹੀਂ ਪੀ ਸਕਦਾ। ਲੇਕਿਨ ਉਹ ਜਦੋਂ ਉੱਥੇ ਨਲਕੇ ਤੇ ਜਾਂਦੇ ਆ ਉਹ ਹੈਂਡ ਪੰਪ ਸਾਰਿਆਂ ਲਈ ਬਣਿਆ ਤੇ ਲੇਕਿਨ ਉਹਨਾਂ ਨੂੰ ਪਾਣੀ ਨਹੀਂ ਭਰਨ ਦਿੱਤਾ। ਚਾਹੇ ਕਿੱਥੇ ਦੀ ਕਿਹੜੀ ਇਨਸਾਨੀਅਤ ਆ, ਕਿਹੜੇ ਧਰਮ ਨੂੰ ਅਸੀਂ ਲੈ ਕੇ ਅਸੀਂ ਵਿਚਰ ਰਹੇ ਹਾਂ। ਜਦੋਂ ਤੁਹਾਡੇ ਵਿੱਚ ਜਿਹੜੇ ਤੁਹਾਡੇ ਵਿਚਾਰ ਆ, ਜਿਹੜੀ ਤੁਹਾਡੀ ਸੋਚ ਆ, ਜਿਹੜਾ ਤੁਹਾਡਾ ਗਿਆਨ ਆ ਜਾਂ ਵਰਤਾਵ ਆ, ਇਹੀ ਇਨਸਾਨੀਅਤ ਦੇ ਲਈ ਠੀਕ ਨਹੀਂ ਹੈ ਵੀ ਤੁਸੀਂ ਕਿਹੜੇ ਇਨਸਾਨ ਬਣੇ ਆ। ਇਹ ਜਿਹੜੀ ਚੀਜ਼ ਹੈਗੀ ਨੇ ਕਿੱਦਾਂ, ਅਗਰ ਹਰੇਕ ਇਨਸਾਨ ਨੂੰ ਚਾਹੀਦਾ ਕਿ ਜਿਸ ਆਪਣੇ ਸਮਾਜ ਦੇ ਵਿੱਚ ਲਈ ਨਹੀਂ, ਪੂਰੇ ਭਾਰਤ ਦੇ ਲਈ, ਪੂਰੇ ਜਿਹੜਾ ਸਮਾਜ ਜਿੱਥੇ ਤੁਸੀਂ ਰਹਿੰਦੇ ਆ ਉਹਦੇ ਲਈ ਇਹੋ ਜਿਹੇ ਨੇਕੀ ਦੇ ਕੰਮ ਕਰੋ ਤੇ ਲੋਕ ਤੁਹਾਨੂੰ ਯਾਦ ਕਰਨ ਕਿ ਵੀ ਉਹ ਇਨਸਾਨ ਚੰਗਾ ਸੀ। ਪਰ ਮਾਨ ਸਾਹਿਬ ਇੱਥੇ ਆਣ ਕੇ ਵੀ ਜਾਂ ਕੈਨੇਡਾ ਅਮਰੀਕਾ 'ਚ ਜਾਂ ਯੂਰਪ ਦੇ ਮੁਲਕਾਂ ਵਿੱਚ ਆਣ ਕੇ ਵੀ ਅਸੀਂ ਇਹੋ ਜਿਹੀਆਂ ਕਰਤੂਤਾਂ ਕਰਦੇ ਜਿਹੋ ਜਿਹੀਆਂ ਉੱਥੇ ਕਰਦੇ ਸੀ? ਦੇਖੋ ਜੀ, ਅਸੀਂ ਉੱਥੋਂ ਜਿਸ ਵੇਲੇ ਚੱਲੇ ਹਾਂ ਤਾਂ ਉਸ ਵੇਲੇ ਤਾਂ ਕਿ ਇਹਨਾਂ ਨੇ ਬੋਚਰ ਭੇਜੇ ਸੀ ਸਾਨੂੰ, ਹਾਂਜੀ ਹਾਂਜੀ, ਜਾਂ ਫਿਰ ਅਸੀਂ ਪੜ੍ਹਨ ਲਈ ਆਏ ਸੀਗੇ ਤੇ ਉਹਦੇ ਨਾਲ ਇੱਕ ਬਿਸਤਰਾ ਬੰਨਿਆ ਤੇ ਇੱਕ ਸੂਟਕੇਸ ਦੇ ਵਿੱਚ ਜਾਤ ਪਾਤ ਲੈ ਕੇ ਆਏ ਆ। ਬਿਲਕੁਲ ਬਿਲਕੁਲ, ਨਫ਼ਰਤ ਲੈ ਕੇ ਆਏ ਆ। ਉਹ ਜਿਹੜੀ ਨਫ਼ਰਤ ਆ ਇਹ ਇਨਸਾਨ ਭਾਵਾਂ ਜੋ ਮਰਜ਼ੀ ਕਰ ਲਓ, ਇਹ ਜਿਹੜੀ ਜਾਤ ਪਾਤ ਦਾ ਕੋਹੜ ਆ, ਜਿਹੜੀ ਨਫ਼ਰਤ ਹੈ ਨਾ, ਇਹ ਜਿੱਥੇ ਜਿੱਥੇ ਭਾਰਤੀ ਜਾਣਗੇ ਉੱਥੇ ਉੱਥੇ ਇਹ ਕੋਹੜ ਲੈ ਕੇ ਆਪਣੀ ਜੇਬ 'ਚ ਪਾ ਕੇ ਸੂਟਕੇਸ ਭਰ ਕੇ ਲਿਜਾਣਗੇ। ਇਹਨਾਂ ਮੁਲਕਾਂ ਵਿੱਚ ਆ ਕੇ ਵੀ ਸਾਨੂੰ ਇਨਸਾਨੀਅਤ ਨਹੀਂ, ਅਸੀਂ ਇਨਸਾਨ ਨਹੀਂ ਬਣੇ, ਕਿਉਂਕਿ ਇਸ ਮੁਲਕ ਦੇ ਵਿੱਚ ਕੋਈ ਇੱਦਾਂ ਦਾ ਊਚ ਨੀਚ ਕਲਰਵਾਰ ਤਾਂ ਹੋ ਸਕਦੀ ਆ ਤੇ ਕਿੱਦਾਂ ਕਲਰਵਾਰ ਹੋ ਸਕਦੀ ਆ, ਕਿੱਦਾਂ ਹੋਰ ਮਤਭੇਦ ਹੋ ਸਕਦੇ ਆ, ਲੇਕਿਨ ਜਿਹੜੀ ਕਾਸਟ ਸਿਸਟਮ ਹੈ ਨਾ, ਛੂਤ ਛਾਤ ਆ, ਉਹ ਇਹਨਾਂ ਕੰਟਰੀਆਂ ਦੇ ਵਿੱਚ ਸਵਾਏ ਭਾਰਤ ਤੋਂ ਏਸ਼ੀਆ ਦੇ ਜਿਹੜੇ 3 ਮੁਲਕ ਆ, ਪਾਕਿਸਤਾਨ, ਬੰਗਲਾਦੇਸ਼ ਤੇ ਭਾਰਤ, ਔਰ ਇਹ ਤੋਂ ਸਿਵਾ ਦੁਨੀਆਂ ਦੇ ਵਿੱਚ ਹੋਰ ਕਿਤੇ ਨਹੀਂ ਹੈਗੇ। ਜਦੋਂ ਅਸੀਂ ਇਸ ਇਹਨਾਂ ਚੀਜ਼ਾਂ ਵਿੱਚ ਅਸੀਂ ਰੁੱਝੇ ਰਵਾਂਗੇ ਤਾਂ ਸਾਡਾ ਮੁਲਕ ਤਰੱਕੀ ਕਿੱਦਾਂ ਕਰ ਸਕਦਾ? ਇਹਨਾਂ ਮੁਲਕਾਂ ਨੇ ਇਸੇ ਕਰਕੇ ਤਰੱਕੀ ਕੀਤੀ ਆ ਕਿ ਇਹ ਲੋਕ ਇੱਕ ਦੂਸਰੇ ਦਾ ਸਾਥ ਦਿੰਦੇ ਆ, ਜਿਹੜਾ ਬੰਦਾ ਕਮਜ਼ੋਰ ਆ ਉਹਦਾ ਸਾਥ ਦਿੰਦੇ ਆ, ਤੇ ਸਾਡੇ ਲੋਕ ਤਾਂ ਜਿਹੜਾ ਬੰਦਾ ਉੱਪਰ ਮਾੜੀ ਜਿਹੀ ਤਰੱਕੀ ਕਰ ਗਿਆ, ਤਰੱਕੀ ਕਿਉਂ ਕਰ ਗਿਆ? ਉਹਦੀਆਂ ਲੱਤਾਂ ਫੜ ਕੇ ਖਿੱਚਣ ਨੂੰ ਅਸੀਂ ਤਿਆਰ ਰਹਿੰਦੇ ਹਰ ਵੇਲੇ। ਤੇ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਸਾਡੇ ਸਮਾਜ ਦੇ ਵਿੱਚ ਬਹੁਤ ਇੱਕ ਕਿਸਮ ਦਾ ਕੋੜ ਹੈਗਾ ਆ, ਤੇ ਇਹ ਚੀਜ਼ ਨੂੰ ਸਾਡੇ ਲੋਕਾਂ ਨੂੰ ਹੁਣ ਵੀ ਇੱਥੇ ਵੀ ਆਪਣੇ ਮਾਂ ਬਾਪ ਜਿਹੜੇ ਬੱਚਿਆਂ ਨੂੰ ਉਹਨਾਂ ਨੂੰ ਇਹ ਦੱਸਣਾ ਚਾਹੀਦਾ ਕਿ ਇਹ ਜਿਹੜੀ ਇਨਸਾਨੀਅਤ ਆ, ਇਨਸਾਨੀਅਤ ਦੇ ਨਾਲ ਜੀਣਾ ਸਿੱਖੋ, ਆਪ ਜੀਓ ਤੇ ਦੂਸਰੇ ਨੂੰ ਜੀਣ ਦਿਓ। ਮੇਰਾ ਤਾਂ ਇਹ ਕਹਿਣਾ ਹੈਗਾ ਆ, ਬਾਕੀ ਤੁਹਾਡਾ ਪ੍ਰੋਗਰਾਮ ਬਹੁਤ ਵਧੀਆ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ ਜੀ। ਇਹ ਤਾਂ ਸੀ ਜੀ ਮੇਰੇ ਵੀਰ ਪ੍ਰੇਮ ਮਾਨ ਹੁਣੀ ਲੰਡਨ ਤੋਂ, ਜਿਹਨਾਂ ਨੇ ਫੋਨ ਕੀਤਾ। ਜ਼ਿੰਦਗੀ ਦੀ ਕੀ ਸਾਰਥਕਤਾ ਹੈ, ਜ਼ਿੰਦਗੀ ਦਾ ਕੀ ਮਕਸਦ ਕੀ ਹੈ? ਕੀ ਕਦੀ ਅਸੀਂ ਇੱਦਾਂ ਬੈਠ ਕੇ ਕਦੀ ਸੋਚਿਆ ਵੀ ਮੇਰੇ ਜੀਣ ਦਾ ਕੀ ਫਾਇਦਾ ਹੈ, ਮੈਂ ਕੀ ਕੀਤਾ, ਮੈਂ ਆਪਣੇ ਲਈ ਅਤੇ ਆਪਣੇ ਸਮਾਜ ਦੇ ਲਈ ਜਿਹਦਾ ਮੈਂ ਇੱਕ ਅੰਗ ਹੈਗਾ, ਜਿਸ ਤੋਂ ਬਿਨਾਂ ਮੈਂ ਨਹੀਂ ਰਹਿ ਸਕਦਾ ਹੈਗਾ, ਉਹਦੇ ਲਈ ਕੀ ਕੀਤਾ? ਹਰ ਕੋਈ ਜਿਹੜਾ ਹੈਗਾ ਆਪਣੇ ਲਈ ਅਤੇ ਆਪਣੇ ਬੱਚੇ ਲਈ ਕੁਛ ਨਾ ਕੁਛ ਕਰਦਾ, ਪਰ ਸਮਾਜ ਲਈ ਕੀ ਕੀਤਾ? ਹੈਲੋ ਜੀ, ਕੌਣ ਤੇ ਜੀ, ਕਿੱਥੋਂ ਬੋਲ ਰਹੇ ਜੀ? ਹਾਂਜੀ ਡਾਕਟਰ ਸਾਹਿਬ, ਨਮਸਕਾਰ, ਜਗਦੇਵ, ਜੈ ਭੀਮ ਜੀ। ਜੈ ਜੈ ਭੀਮ ਜੀ, ਹਾਂਜੀ, ਕੀ ਕਹਿਣਾ ਚਾਹੋਗੇ? ਮੈਂ ਇਸ ਬਾਰੇ ਅੱਜ ਇਨਸਾਨੀ ਜੀਵਨ ਦੇ ਮੰਤਵ ਬਾਰੇ ਗੱਲ ਕਰਨ ਜਾ ਰਿਹਾ। ਹਾਂ, ਇਹਨੂੰ ਮੈਂ 4 ਤਰ੍ਹਾਂ ਦੇਖ ਰਿਹਾ, 4 ਪ੍ਰਕਾਰ ਦੇ ਇਸ ਦੁਨੀਆਂ ਦੇ ਇਨਸਾਨ ਹੁੰਦੇ ਆ। ਨੰਬਰ 1, ਇੱਕ ਉਹ ਇਨਸਾਨ ਜਿਹੜੇ ਜਨਮ ਲੈਂਦੇ ਆ, ਉਹ ਖਾਂਦੇ ਪੀਂਦੇ ਆ, ਸਵੇਰ ਨੂੰ ਉੱਠਦੇ ਆ, ਰਾਤ ਨੂੰ ਸੌਂਦੇ ਆ, ਇਸ ਪ੍ਰਕਿਰਿਆ 'ਚ ਆਪਣੀ ਜ਼ਿੰਦਗੀ ਗੁਜ਼ਾਰ ਦਿੰਦੇ ਆ, ਨਾ ਉਹ ਆਪਣਾ ਕੁਛ ਸਵਾਰਦੇ ਆ, ਨਾ ਸਮਾਜ ਦਾ ਸਵਾਰਦੇ। ਬਿਲਕੁਲ, ਕਹਿ ਲਓ ਵੀ ਜਨਮ ਲੈ ਤਾਂ ਜਨਮ ਲੈ ਕੇ ਮਰ ਜਾਣਾ, ਇਹਨੂੰ ਕੀ ਆਪਾਂ ਇਹਨੂੰ ਕੀ ਕਵਾਂਗੇ, ਇਹ ਕੋਈ ਜਨਮ ਨਹੀਂ ਹੁੰਦਾ। ਬਿਲਕੁਲ। ਨੰਬਰ 2, ਉਹ ਇਨਸਾਨ ਜਿਹੜੇ ਸਾਰੀ ਉਮਰ ਬੇਈਮਾਨੀ ਨਾਲ ਬਹੁਤ ਸਾਰਾ ਧਨ ਇਕੱਠਾ ਕਰਦੇ ਆ, ਉਹਨਾਂ ਨੂੰ ਧਨ ਦੀ ਇੰਨੀ ਹੋੜ ਹੁੰਦੀ ਆ, ਉਹ ਧਨ ਇਕੱਠਾ ਕਰਦੇ ਆਪਣੀ ਔਲਾਦ ਲਈ, ਔਲਾਦ ਵੀ ਉਹਨਾਂ ਦੀ ਮਗਰੋਂ ਲੜਦੀ ਆ, ਕੋਈ ਵਪਾਰਕ ਪਿਆਰ ਨਹੀਂ ਰਹਿੰਦਾ, ਦੁਸ਼ਮਣੀ ਹੋ ਜਾਂਦੀ ਆ, ਤੁਸੀਂ ਰੋਹ ਦੇਖ ਰਹੇ ਆ ਪੇ ਪੁੱਤ ਨੂੰ ਮਾਰਿਆ, ਪੁੱਤ ਪੇ ਨੂੰ ਮਾਰਿਆ ਕਿ ਮੈਨੂੰ ਉਹ ਆਪਣੀ ਯਾਦ ਆ, ਮੇਰੇ ਨਾਂ ਨਹੀਂ ਲਾਉਂਦਾ, ਇੱਦਾਂ ਦੇ ਜਿਹੜੇ ਇਨਸਾਨ ਵਾ ਉਹਨਾਂ ਨੂੰ ਆਪਾਂ ਕੀ ਕਵਾਂਗੇ, ਵੀ ਸਿਰਫ ਧਨ ਇਕੱਠਾ ਕਰਨ ਆਏ ਸੀ? ਤੀਜੀ ਕਿਸਮ ਦੇ ਲੋਕ ਉਹ ਆ ਮੇਰੇ ਦੋਸਤ, ਜਿਹੜੇ ਜਨਮ ਲੈਂਦੇ ਆ, ਸਮੱਸਿਆ ਨੂੰ ਦੇਖ ਕੇ ਸਹਿਮ ਜਾਂਦੇ ਆ,
ਉਹ ਕਹਿੰਦੇ ਨਹੀਂ ਜੀ ਸਮੱਸਿਆ ਤਾਂ ਮੈਂ ਹੱਲ ਤਾਂ ਕਰ ਨਹੀਂ ਸਕਦਾ, ਪਹਾੜਾਂ ਨੂੰ ਦੌੜਦਾ, ਉੱਥੇ ਹੋ ਸਕਦਾ ਮੇਰਾ ਸਮੱਸਿਆ ਦਾ ਹੱਲ ਲੱਭ ਜਾਵੇ, ਇਹਨੂੰ ਆਪਾਂ ਉਹਨੂੰ ਕੀ ਸਮਝਾਂਗੇ, ਸਮਾਜ ਲਈ ਤਾਂ ਕੁਛ ਕੀਤਾ ਹੀ ਨਾ। ਬਿਲਕੁਲ। ਚੌਥੀ ਕਹਿੰਦੇ ਉਹ ਲੋਕ ਆ ਸ਼ਾਇਦ ਜੋ ਤੁਹਾਡੇ ਵਰਗੇ ਜੋ ਸਮਾਜ 'ਚ ਜਨਮ ਲੈਂਦੇ ਆ, ਉਹ ਪਰਿਸਥਿਤੀਆਂ ਨੂੰ ਸਮਝਦੇ ਆ, ਸਮੱਸਿਆਵਾਂ ਨੂੰ ਉਭਾਰਦੇ ਹੀ ਨਹੀਂ ਸਗੋਂ ਉਹਨਾਂ ਨੂੰ ਨਜਿੱਠਦੇ ਵੀ ਆ। ਬਿਲਕੁਲ। ਤੇ ਅੱਗੋਂ ਪੈਦਾ ਹੋਣ ਵਾਲੀਆਂ ਸਮੱਸਿਆ ਦਾ ਤੁਸੀਂ ਕਰ ਰਹੇ ਆ, ਸਮੱਸਿਆਵਾਂ ਦਾ ਸਾਨੂੰ ਰਸਤਾ ਵੀ ਦਿਖਾਉਂਦੇ ਆ। ਅਜਿਹੇ ਪੁਰਸ਼ਾਂ ਨੂੰ ਮੈਂ ਕਹੂੰਗਾ ਕਿ ਉਹ ਜਿਸ ਤਰ੍ਹਾਂ ਦੇ ਵਧੀਆ ਇਨਸਾਨ, ਮਹਾਂਪੁਰਸ਼, ਕਵੀ, ਸਾਹਿਤਕਾਰ, ਸਮਾਜ ਸੇਵਕ, ਉਹ ਦੇਸ਼ ਦਾ ਸਰਮਾਇਆ ਹੁੰਦੇ ਆ। ਉਹਦਾ ਅਸਲ ਜ਼ਿੰਦਗੀ ਦਾ ਮੰਤਵ ਇਹੀ ਆ ਕਿ ਤੁਸੀਂ ਜ਼ਿੰਦਗੀ ਨੂੰ ਵਧੀਆ ਜੀ ਕੇ ਜਾਣਾ, ਨਾ ਕਿ ਲੋਕਾਂ ਨੂੰ ਲੁੱਟ ਕੇ, ਮਾਰ ਕੇ, ਕੁੱਟ ਕੇ, ਦੂਏ ਜਿਹੜਾ ਹੈ ਨਾ ਅਗਲਾ ਜਿਹੜਾ ਜਨਮੋਂ ਡਰਾਵਾ ਦੇ ਦੇ ਕੇ ਵੀ ਜੇ ਤੂੰ ਮਾੜੇ ਕੰਮ ਕੀਤੇ ਹੈ ਨਾ ਅਗਲੇ ਜਨਮ ਤੈਨੂੰ ਨਰਕ ਤੂੰ ਜਾਊਂਗਾ। ਅਗਲੇ ਜਨਮ ਬਾਰੇ ਗੱਲ ਨਹੀਂ ਕਰਦੇ, ਅਗਲੇ ਬਾਰੇ ਕਰੀ ਜਾਂਦੇ, ਇਸ ਜਨਮ ਬਾਰੇ ਕੁਛ ਨਹੀਂ ਕਰਦੇ। ਬਿਲਕੁਲ ਬਿਲਕੁਲ। ਮੈਂ ਉਹਨਾਂ ਬੰਦਿਆਂ ਨੂੰ ਇਹ ਸਮਝੂੰਗਾ ਕਿ ਨਹੀਂ ਜਿਉਂਦੇ ਜੀ ਇਸ ਗੱਲ, ਇਸ ਜੱਗ ਬਾਰੇ, ਇਸ ਜੀਵਨ ਬਾਰੇ ਗੱਲ ਕਰੋ। ਜੇ ਤੁਹਾਡਾ ਆਹ ਜੀਵਨ ਨਰਕ ਆ ਤਾਂ ਮਰ ਕੇ ਕਦੋਂ ਆ ਕੇ ਸਾਨੂੰ ਦੱਸੋਗੇ ਵੀ ਉੱਥੇ ਕਿੱਥੇ ਸਵਰਗ ਆ। ਬਿਲਕੁਲ ਬਿਲਕੁਲ। ਬਾਜੀ ਮੈਂ ਇੰਨੀ ਗੱਲ ਤੁਹਾਡੇ ਪ੍ਰੋਗਰਾਮ ਦੇ ਵਿੱਚ ਆਪਣੇ ਵਿਚਾਰ ਦੇਣੇ ਚਾਹੁੰਦਾ ਸੀ। ਬਹੁਤ ਮਿਹਰਬਾਨੀ, ਆਪ ਦਾ ਬਹੁਤ ਧੰਨਵਾਦ ਜੋ ਮੈਨੂੰ ਸਮਾਂ ਦਿੱਤਾ। ਥੈਂਕ ਯੂ। ਥੈਂਕ ਯੂ ਗੁਰਦੇਵ ਤਨਗਦੇਵ ਜੀ। ਥੈਂਕ ਯੂ ਜੀ, ਥੈਂਕ ਯੂ। ਇਹ ਤਾਂ ਸੀ ਮੇਰੇ ਵੀਰ ਗੁਰਦੇਵ ਸਿੰਘ ਭੋਗਲ ਹੋਣੀ, ਜਿਨ੍ਹਾਂ ਨੇ ਟੈਲੀਫੋਨ ਕੀਤਾ ਪੀਟਰਬਰਾ ਤੋਂ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੈਗੇ ਕਿ ਯਾਨੀ ਕਿ ਜਿਹੜੀ ਜ਼ਿੰਦਗੀ ਹੈਗੀ ਆ ਉਹ ਸਿਰਫ ਖਾਣ ਪੀਣ ਤੱਕ ਹੀ ਨਿਬੜ ਜਾਂਦੀ ਹੈ, ਯਾਨੀ ਕਿ ਜਾਂ ਜਿਸ ਤਰ੍ਹਾਂ ਕੋਲਰਸ ਨੇ ਗੱਲ ਕੀਤੀ ਹੈਗੀ ਆ ਵੀ ਅਸੀਂ ਸਿਰਫ ਸਮਾਜ ਦੇ ਵਿੱਚ ਨਫ਼ਰਤਾਵਾਂ ਫੈਲਾ ਕੇ ਜਾਂਦੇ ਹੈਗੇ ਹਾਂ, ਜਾਂ ਸਮਾਜ ਨੂੰ ਜੋੜਨ ਦੀ ਗੱਲ ਕਰਦੇ ਹਾਂ, ਜਾਂ ਸਮਾਜ ਨੂੰ ਤੋੜਨ ਦੀ ਗੱਲ ਕਰਦੇ ਹਾਂ, ਕੀ ਸਾਡਾ ਮਕਸਦ ਇਹੀ ਸੀਗਾ ਕਿ ਯਾਨੀ ਕਿ ਇਸ ਤਰ੍ਹਾਂ ਕਰਨ ਦੇ ਨਾਲ ਜਿਹੜਾ ਸਮਾਜ ਹੈਗਾ ਉਹ ਵਧੀਆ ਬਣ ਜੂਗਾ, ਕੀ ਉਹ ਤਰੱਕੀ ਕਰ ਲਊਗਾ। ਇਹ ਜਿਹੜੇ ਸਵਾਲ ਹੈਗੇ ਆ ਸਾਨੂੰ ਪੁੱਛਣੇ ਚਾਹੀਦੇ ਆ ਆਪਣੇ ਆਪ ਤੋਂ ਵੀ ਮੇਰੀ ਜ਼ਿੰਦਗੀ ਦਾ ਮਕਸਦ ਕੀ ਹੈ, ਕੀ ਸਿਰਫ ਜ਼ਿੰਦਗੀ ਦਾ ਮਕਸਦ ਇਹੀ ਹੈ, ਜਾਂ ਜ਼ਿੰਦਗੀ ਦਾ ਮਕਸਦ ਇਹ ਹੈ ਕਿ ਦੁਨੀਆ ਦੇ ਸਾਰੇ ਲੋਕ, ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਉਹ ਖੁਸ਼ੀ ਭਰਿਆ ਜੀਵਨ ਬਤੀਤ ਕਰ ਸਕਣ ਬਿਨਾਂ ਕਿਸੇ ਕੋਨਫਲਿਕਟ ਤੋਂ, ਬਿਨਾਂ ਯਾਨੀ ਕਿ ਕਿਸੇ ਲੁੱਟ ਖਸੁੱਟ ਤੋਂ, ਤਾਂ ਕਿ ਉਹਨਾਂ ਦੀ ਜਿਹੜੀ ਐਕਸਪਲਾਈਟੇਸ਼ਨ ਹੋ ਰਹੀ ਹੈਗੀ ਕਿਸੇ ਵੀ ਬੇਸ 'ਤੇ ਐਕਸਪਲਾਈਟੇਸ਼ਨ ਹੋ ਰਹੀ ਹੈ, ਚਾਹੇ ਬੱਚਿਆਂ ਦੀ ਹੋ ਰਹੀ, ਚਾਹੇ ਔਰਤਾਂ ਦੀ ਹੋ ਰਹੀ ਹੈ, ਚਾਹੇ ਯਾਨੀ ਕਿ ਰੰਗ ਦੇ ਆਧਾਰ 'ਤੇ ਹੈ, ਚਾਹੇ ਜਾਤ ਪਾਤ ਦੇ ਆਧਾਰ 'ਤੇ ਹੈਗੇ ਆ, ਉਹਦੇ ਖਿਲਾਫ਼ ਯਾਨੀ ਕਿ ਬੇਇਨਸਾਫੀਆਂ ਦੇ ਖਿਲਾਫ਼ ਮੈਂ ਕੀ ਕੀਤਾ ਹੈਗਾ, ਮੈਂ ਉਸ ਸਮਾਜ ਨੂੰ ਵਧੀਆ ਬਣਾਉਣ ਵਿੱਚ ਕੀ ਹਿੱਸਾ ਪਾਇਆ ਹੈਗਾ, ਆਪਣੀਆਂ ਲਿਖਤਾਂ ਦੇ ਰਾਹੀਂ, ਆਪਣੇ ਪ੍ਰਚਾਰ ਦੇ ਰਾਹੀਂ, ਜਾਂ ਪ੍ਰੈਕਟੀਕਲੀ ਕੰਮ ਕਰਕੇ, ਜਾਂ ਮੈਂ ਕਿਸੇ ਵਲੰਟੀਅਰ ਔਰਗਨਾਈਜੇਸ਼ਨ ਦੇ ਨਾਲ ਰਲ ਕੇ ਕੀ ਉਹਦੇ ਲਈ ਕੁਛ ਕਰ ਰਿਹਾ ਹੈਗਾ, ਯਾਨੀ ਕਿ ਜਾਂ ਮੈਂ ਉਹਨਾਂ ਲੋਕਾਂ ਦਾ ਕੁਛ ਕੀਤਾ ਹੈਗਾ ਜਿੱਥੇ ਇਨਜਸਟਿਸ ਹੋ ਰਿਹਾ ਹੈਗਾ ਅਤੇ ਉਹਨਾਂ ਦੀ ਮੈਂ ਹੈਲਪ ਕੀਤੀ ਹੈਗੀ ਆ। ਇਸ ਕੰਮ ਵਿੱਚ ਜਿਹੜਾ ਹੈਗਾ ਮੇਰਾ ਖਿਆਲ ਜੋ ਸੰਤੁਸ਼ਟੀ ਤੁਹਾਨੂੰ ਮਿਲਦੀ ਹੈ, ਤੁਹਾਨੂੰ ਵੀ ਲੱਗਦਾ ਵੀ ਹੈ ਮੇਰੇ ਜ਼ਿੰਦਗੀ ਦਾ ਮਕਸਦ ਕੀ ਹੈ, ਕੀ ਜ਼ਿੰਦਗੀ ਦਾ ਮਕਸਦ ਸਿਰਫ ਪੈਸਾ ਕਮਾਉਣਾ ਹੈਗਾ, ਜਾਂ ਜ਼ਿੰਦਗੀ ਦਾ ਮਕਸਦ ਜਿਹੜਾ ਹੈਗਾ ਬਹੁਤ ਵੱਡੀ ਕਾਰ ਲੈਣਾ ਹੈਗਾ, ਜਾਂ ਜ਼ਿੰਦਗੀ ਦਾ ਮਕਸਦ ਇਹ ਹੈਗਾ ਵੀ ਮੇਰੇ ਤੋਂ ਬਹੁਤ ਵੱਡਾ ਘਰ ਹੋਵੇ, ਯਾਨੀ ਕਿ ਜਾਂ ਮੈਂ ਸ਼ੋਅ ਆਫ ਕਰਨੀ ਹੈਗੀ, ਕੀ ਜ਼ਿੰਦਗੀ ਦਾ ਮਕਸਦ ਇਹੀ ਹੈ, ਤੁਸੀਂ ਕੀ ਇਹਦੇ ਬਾਰੇ ਸੋਚਦੇ ਹਾਂ। ਟੈਲੀਫੋਨ ਨੰਬਰ ਦੀਆਂ ਲਾਈਨ ਜਿਹੜੀਆਂ ਹੈਗੀਆਂ ਸਾਡੀਆਂ ਖੁੱਲ੍ਹੀਆਂ ਹੈਗੀਆਂ 0300-770-2246। ਮੈਂ ਤੁਹਾਡੇ ਵਿਚਾਰ ਯਾਨੀ ਜਾਣਾ ਚਾਹੁੰਦਾ ਅਤੇ ਮੈਂ ਤੁਹਾਡੇ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦੀ ਵੀ ਹਾਂ ਜਿਹੜੇ ਯਾਨੀ ਕਿ ਤੁਸੀਂ ਆਪਣੀ ਕੰਟਰੀਬਿਊਸ਼ਨ ਇਸ ਪ੍ਰੋਗਰਾਮ ਦੇ ਵਿੱਚ ਪਾਉਂਦੇ ਹਾਂ, ਅਤੇ ਉਹਦੇ ਨਾਲ ਅਸੀਂ ਬੜਾ ਕੁਛ ਲਰਨ ਕਰਦੇ ਹਾਂ, ਅਤੇ ਮੇਰਾ ਖਿਆਲ ਹੈ ਤੁਸੀਂ ਵੀ ਅਤੇ ਜਿਹੜੇ ਸਰੋਤੇ ਹੈਗੇ ਆ ਉਹ ਵੀ ਬੜਾ ਕੁਛ ਲਰਨ ਕਰਦੇ ਆ। ਇਹ ਸਬਜੈਕਟ ਇਹੋ ਜਿਹਾ ਹੈ ਜਿਹਦੇ ਬਾਰੇ ਸ਼ਾਇਦ ਅਸੀਂ ਕਈ ਵਾਰੀ ਵਿਚਾਰਦੇ ਨਹੀਂ ਹੈਗੇ, ਜਿਹਦੇ ਬਾਰੇ ਅਸੀਂ ਕਈ ਵਾਰੀ ਸੋਚਦੇ ਨਹੀਂ ਹੈਗੇ, ਅਸੀਂ ਜਾਣੇ ਵਿੱਚ ਹੀ ਜਿਹੜਾ ਹੈਗਾ ਟ੍ਰੈਡੀਸ਼ਨ ਨੂੰ ਫੋਲੋ ਕਰਦੇ ਰਹਿੰਦੇ ਹਾਂ, ਅਤੇ ਉਸ ਟ੍ਰੈਡੀਸ਼ਨ ਨੂੰ ਅਸੀਂ ਤੋੜਨ ਦੀ ਕੋਸ਼ਿਸ਼ ਨਹੀਂ ਕਰਦੇ, ਅਸੀਂ ਕੋਈ ਨਵਾਂ ਰਾਹ ਬਣਾਉਣ ਦੀ ਕੋਸ਼ਿਸ਼ ਨਹੀਂ ਕਰਦੇ, ਅਸੀਂ ਕੋਈ ਨਵੀਂ ਸੋਚ ਪੈਦਾ ਨਹੀਂ ਕਰਦੇ ਹੈ। ਮੇਰਾ ਤਰੀਕਾ ਇੱਕ ਆ ਵੀ ਹੈ, ਦੁਨੀਆਂ ਵਿੱਚ ਬੜਾ ਕੁਛ ਲਰਨ ਕਰਨ ਨੂੰ ਹੈ, ਵੀ ਕੈਰੀ ਔਨ ਲਰਨਿੰਗ ਥਰੂ ਆਊਟ ਅਵਰ ਲਾਈਫ, ਵੀ ਜਿਹੜਾ ਜ਼ਿੰਦਗੀ ਦਾ ਮਕਸਦ ਹੈਗਾ ਉਹਦਾ ਕੀ ਮਤਲਬ ਹੈ, ਉਹਦੇ ਨਾਲ ਬਹੁਤ ਸਾਰੇ ਲੋਕਾਂ ਦਾ ਫਾਇਦਾ ਕੀ ਹੋ ਸਕਦਾ ਹੈਗਾ। ਵੱਖਰੀਆਂ ਵੱਖਰੀਆਂ ਫਿਲੋਸਫੀਜ਼ ਹੈਗੀਆਂ, ਧਾਰਮਿਕ ਫਿਲੋਸਫੀਆਂ ਹੈਗੀਆਂ, ਫਿਰ ਯਾਨੀ ਕਿ ਰੈਸ਼ਨਲਿਸਟ ਫਿਲੋਸਫੀਜ਼ ਹੈਗੀਆਂ, ਜਾਂ ਇੱਕ ਕੁਛ ਲੋਕਾਂ ਦਾ ਡਿਫਰੈਂਟ ਤੌਰ ਤਰੀਕਾ ਹੈਗਾ, ਰੀਅਲਿਸਟਿਕ ਫਿਲੋਸਫੀਜ਼ ਹੈਗੀਆਂ। ਸਰ ਤੋਂ ਅਜੇ ਵੀ 16 ਮਿੰਟ ਹੈ, ਜੇ ਤੁਸੀਂ ਯਾਨੀ ਟੈਲੀਫੋਨ ਕਾਲ ਕਰਨੀ ਚਾਹੋ ਤਾਂ ਤੁਸੀਂ ਕਰ ਸਕਦੇ ਹੈਗੇ ਹਾਂ, ਕਿਉਂਕਿ ਇਹ ਜਿਹੜੀਆਂ ਗੱਲਾਂ ਹੈਗੀਆਂ ਕਾਫੀ ਸੀਰੀਅਸ ਹੈਗੀਆਂ, ਜਿਹੜੀਆਂ ਕਿ ਤੁਹਾਡੇ ਨਾਲ, ਮੇਰੇ ਨਾਲ, ਅਤੇ ਆਪਣੇ ਬੱਚਿਆਂ ਨਾਲ, ਅਤੇ ਆਪਣੇ ਸਾਰਿਆਂ ਨਾਲ, ਸਕੇ ਸੰਬੰਧੀਆਂ ਨਾਲ, ਆਪਣੇ ਦੋਸਤਾਂ ਮਿੱਤਰਾਂ ਨਾਲ, ਹਰ ਇੱਕ ਨੂੰ ਇਹ ਗੱਲਾਂ ਜਿਹੜੀਆਂ ਲਾਗੂ ਹੁੰਦੀਆਂ ਹੈਗੀਆਂ। ਅਤੇ ਜੇ ਸਮਾਜ ਨੂੰ ਅਸੀਂ ਵਧੀਆ ਨਹੀਂ ਬਣਾ ਸਕਦੇ ਹੈਗੇ ਤਾਂ ਘੱਟੋ ਘੱਟ ਇਸ ਸਮਾਜ ਨੂੰ ਅਸੀਂ ਇਹੋ ਜਿਹਾ ਤਾਂ ਨਾ ਬਣਾਈਏ ਜਿੱਥੇ ਨਫ਼ਰਤਾਵਾਂ ਫੈਲਦੀਆਂ ਹੈਗੀਆਂ, ਜਿੱਥੇ ਜਿਹੜਾ ਹੈਗਾ ਇੱਕ ਦੂਜੇ ਨਾਲ ਈਰਖਾ ਹੁੰਦੀ ਹੈਗੀ, ਜਿੱਥੇ ਇੱਕ ਦੂਜੇ ਨਾਲ ਸਾੜਾ ਇਨ ਕੇ ਪੈਦਾ ਹੁੰਦਾ ਹੈਗਾ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ, ਕਿਉਂਕਿ ਇਹ ਜਿਹੜੀਆਂ ਗੱਲਾਂ ਹੈਗੀਆਂ ਸਾਡੇ ਮਾਨਸਿਕ ਜਿਹੜੀ ਸਾਡੀ ਸਿਹਤ ਹੈਗੀ ਉਹਦੇ 'ਤੇ ਵੀ ਅਸਰ ਪਾਉਂਦੀਆਂ,
ਇਹ ਸਾਡੀ ਫਿਜ਼ੀਕਲ ਜਿਹੜੀ ਸਿਹਤ ਹੈਗੀ ਆ ਉੱਤੇ ਵੀ ਅਸਰ ਪਾਉਂਦੀਆਂ ਅਤੇ ਇਹ ਬਹੁਤ ਸਾਰਾ ਕਾਣ ਵੀ ਯਾਨੀ ਕਿ ਕਰਦੀਆਂ ਹੈਗੀਆਂ ਜਿਹੜਾ ਯਾਨੀ ਕਿ ਸਮਾਜਾਂ ਦੇ ਸਮਾਜ ਜਿਹੜੇ ਹੈਗੇ ਆ ਇੰਨਾ ਬਰਬਾਦ ਹੋ ਜਾਂਦੇ ਹੈ ਅਸੀਂ ਬਹੁਤ ਸਾਰੇ ਦੁੱਖ ਤਕਲੀਫਾਂ ਲੋਕਾਂ ਨੂੰ ਯਾਨੀ ਕਿ ਦਿੰਦੇ ਹੈਗੇ ਹਾਂ ਉਹਨਾਂ ਦਾ ਅਸੀਂ ਜਿਹੜਾ ਸੰਵਿਧਾਨ ਕਰਨ ਦੀ ਕੋਸ਼ਿਸ਼ ਨਹੀਂ ਕਰਦੇ ਉਹਨਾਂ ਦਾ ਹੱਲ ਲੱਭਣ ਦੀ ਕੋਸ਼ਿਸ਼ ਨਹੀਂ ਕਰਦੇ ਹੈਲੋ ਜੀ ਕੌਣ ਤੇ ਜੀ ਕਿੱਥੋਂ ਬੋਲ ਰਹੇ ਜੀ ਮੈਂ ਅਰਚਨਾ ਬੋਲ ਰਹੀ ਹੂੰ ਯਹਾਂ ਪਰ ਮੁੰਬਈ ਸੇ ਹਾਂਜੀ ਆਪਕਾ ਟੌਪਿਕ ਬਹੁਤ ਅੱਛਾ ਹੈ ਤਾਂ ਇਸ ਸਭ ਸੇ ਪਹਿਲੀ ਬਾਤ ਜੀ ਮੈਂ ਕਹੂੰਗੀ ਕਿ ਹਮਾਰੀ ਜੋ ਜੀ ਲਾਈਫ ਹੈ ਜੀ ਬਲੈਸਿੰਗ ਹੈ ਭਗਵਾਨ ਨੇਚਰ ਕੀ ਤਰਫ ਸੇ ਗੋਡ ਕੀ ਤਰਫ ਸੇ ਜੋ ਵੀ ਕਹੋ ਇਹ ਹਮੇ ਵਨ ਟਾਈਮ ਆਫਰ ਹੈ ਹਮਾਰੇ ਲਈ ਇਹ ਹਮੇ ਦੂਸਰੀ ਲਾਈਫ ਮਿਲੇਗੀ ਜਾਂ ਨਹੀਂ ਮਿਲੇਗੀ ਇਸ ਕੇ ਬਾਰੇ ਮੈਂ ਹਮ ਸਰਟਨ ਨਹੀਂ ਹੈ ਪਰ ਜੋ ਹਮੇ ਲਾਈਫ ਮਿਲੀ ਹੈ ਜੋ ਹਮ ਜੀ ਰਹੇ ਹੈ ਇਸਕਾ ਕੋਈ ਪਰਪਸ ਹੋਣਾ ਚਾਹੀਏ ਕੋਈ ਏਮ ਹੋਣਾ ਚਾਹੀਏ ਕਿਉਂਕਿ ਵਿਦਾਊਟ ਏਮ ਜ਼ਿੰਦਗੀ ਤਾਂ ਰੇਗਿਸਤਾਨ ਕੀ ਤਰ੍ਹਾਂ ਹੋਗੀ ਜਹਾਂ ਕੋਈ ਫੁੱਲ ਨਹੀਂ ਲਗੇਗਾ ਤੋ ਵੋ ਲਾਈਫ ਤੁਹਾਡੀ ਯੂਸਲੈਸ ਹੈ ਤੁਹਾਡਾ ਏਮ ਜ਼ਰੂਰ ਹੋਣਾ ਚਾਹੀਏ ਉਸਕੇ ਲਈ ਤੁਮੇ ਇਹ ਗੋਲ ਜੋ ਹੈ ਜੋ ਤੁਹਾਡਾ ਏਮ ਹੈ ਇਹ ਆਪਣੇ ਐਸਾ ਹੋਣਾ ਚਾਹੀਏ ਜਿਸਕਾ ਕੋਈ ਮਤਲਬ ਹੋ ਅਗਰ ਮੈਂ ਕਿਸੇ ਡਾਕਟਰ ਕੋ ਲੇਤੀ ਹੂੰ ਜੋ ਡਾਕਟਰ ਹੈ ਉਸਕਾ ਵੀ ਇੱਕ ਏਮ ਹੋਣਾ ਚਾਹੀਏ ਕਿ ਜਦ ਮੈਂ ਆਪਣਾ ਮੈਡੀਸਿਨ ਪੂਰਾ ਕਰ ਲੂੰਗਾ ਤਾਂ ਮੈਂ ਕਿਸੇ ਵਿਲੇਜ ਮੈਂ ਜਾ ਕੇ ਕੰਮ ਕਰੂੰਗਾ ਵਹਾਂ ਕੇ ਜੋ ਲੋਕ ਹੈ ਉਨਕਾ ਮੈਂ ਆਪਣੀ ਡਾਕਟਰੀ ਸੇ ਆਪਣੀ ਮੈਡੀਕਲ ਜੋ ਮੈਨੇ ਕੁਆਲੀਫਿਕੇਸ਼ਨ ਹੈ ਉਸਸੇ ਉਨਕਾ ਰੋਗ ਦੂਰ ਕਰੂੰਗਾ ਵਹਾਂ ਕੇ ਜਿਤਨੇ ਵੀ ਲੋਕ ਹੈ ਜੋ ਕਿ ਇਸ ਸੁਵਿਧਾ ਸੇ ਵੰਚਿਤ ਹੈ ਵਹਾਂ ਪਰ ਜਾ ਕੇ ਮੈਂ ਆਪਣੀ ਜੋ ਮੇਰਾ ਲਕਸ਼ਯ ਥਾ ਜੀਵਨ ਕਾ ਜੋ ਮੈਨੇ ਇਤਨਾ ਹਾਰਡ ਵਰਕ ਕਰਕੇ ਕੀਆ ਹੈ ਪ੍ਰਾਪਤ ਕੀਆ ਹੈ ਉਸਸੇ ਮੈਂ ਉਨ ਲੋਕੋ ਕੀ ਮਦਦ ਕਰ ਸਕੂੰਗਾ ਉਨਕੋ ਇੱਕ ਨਈ ਜੀਵਨ ਦੇ ਸਕੂੰਗਾ ਤੋ ਇਸਕੇ ਲੀਏ ਤੁਮੇ ਸੋਚਣਾ ਚਾਹੀਏ ਹਰ ਚੀਜ਼ ਕੇ ਲੀਏ और सबसे बात यह है कि किसी भी एम को पाने के लिए तुम्हें उसके लिए पढ़ना पड़ेगा रीड करना पड़ेगा तुम्हें उस गोल के लिए जो है अच्छे लोगों से मिलना होगा नेगेटिविटी को हटाना होगा और जब इन चीजों को हटा दोगे तो तुम्हारा जो लक्ष्य है उसको पाने के लिए कोई दूरी नहीं होगी अगर मैं कहूँ कि हमारे जो गुरुद्वारे हैं हमारे मंदिर है हमारे धार्मिक स्थान है ये बहुत अच्छे हैं पर अगर वहां पर जाकर हम ये कहें कि मेरा मंदिर तुम्हारे मंदिर से अच्छा है मेरा गुरुद्वारा तुम्हारे गुरुद्वारे से अच्छा है या मैं तुमसे बेटर हूँ या तुम मेरे से नीचे हो तो वो लक्ष्य जो हमारा गुरुद्वारे या धार्मिक स्थान जाने का है वो हम उसे कभी भी प्राप्त नहीं कर सकेंगे हम किसी की जो है मदद नहीं कर सकेंगे वहां जब जाओ लोगों से मिलो और अपना लक्ष्य पूरे करो क्योंकि ये लाइफ जो लक्ष्य है तुम्हारा वो एक काइंड वाला होना चाहिए जिससे कि तुम लोगों की जो दुख जो है उनको दूर कर सको मुझे याद है कोरोना के टाइम पे एक सरदार जी से उन्होंने वहां पर इंडिया में लोगों की डेड बॉडी से रुड़ रही थी जिनके पास कुछ भी नहीं था कहां जाएं कहां लेके जाएं कोई भी व्हीकल नहीं था कोई लेके जाने को तैयार नहीं था उन सरदार जी को मैं नमस्कार करती हूँ उनके आगे माथा टेकती हूँ वो लोग जो है उन्होंने कोई परवाह न करके लोगों को वहां से उठाया और उनको वहां पर जाकर जहां जलाने का उन्होंने अरेंजमेंट था वहां लेकर गए बॉडीज को और सारा काम किया ये लाइफ है ये लाइफ का गोल है कि भला करो अगर भला करो अच्छी बातें सुनो अच्छे लोगों से मिलो तुम्हारा हमेशा ही ये तुम्हारा लक्ष्य प्राप्त होगा अकेले ये ही नहीं अगर आपका लक्ष्य हेल्प करना है अच्छा गोल है तुम बच्चों को पढ़ा सकते हो ये जितने भी वॉलंटरी ऑर्गेनाइजेशन है वहां जाकर तुम उनकी हेल्प कर सकते हो और ये जात पात का जो भेदभाव है इनसे दूर निकल जाओ ये मत सोचो इंसान जो है ह्यूमन जो है वो एक हमारे जो ऊपर एक शक्ति है हम उसी की औलाद है इसको उस तराजू में मत लो कि यहाँ पर ये जो है ये ज्यादा सुपीरियर है ये घटिया लोग है ये घटिया है ये सब हम सब एक है यही सोचकर आगे चलना चाहिए जिससे कि तुम दुनिया का भला कर सको और जितना भला कर सकोगे उतना अच्छा है बुद्धिज्म में भी ये कहा है महात्मा बुद्ध ने कि जो फाइनल गोल जो बुद्धिज्म कहता है कि रिड ऑफ एंगर और उसके साथ जो है अपना नेगेटिव थॉट्स जो है तुम्हारे इमोशन जो है इनसे रिड ऑफ हो जाओ रिकार्नेशन वो कहते हैं दूसरी जो जन्म है उसके बारे में हमें मालूम नहीं है कि अगला जन्म है कि नहीं अगले जन्म को सुधारने के लिए या पिछले जन्म के कर्मों का फल सोच के इन बातों में मत पड़ो और ये मत सोचो कि जो आज है वही कल रहेगा कल हम सोचेंगे आज ही सोचो आज के लिए और कल के लिए कल सोचो कि हमें किस तरह एक अच्छे ह्यूमन बनना है
कोई टॉप अपर क्लास नहीं, कोई मिडिल क्लास नहीं, कोई लोअर क्लास नहीं, वी आर ह्यूमन बीइंग और वी नीड टू हेल्प ईच अदर, जितना हो सके उतनी हेल्प करो, चाहे किसी तरह के भी हो। ये ना सोचो कि मेरी पार्टी ज्यादा अच्छी है, मेरे बच्चे ज्यादा सुपीरियर है, मेरी फैमिली ज्यादा अच्छी है, सबका भला करो, अच्छा बोलो, अच्छा सुनो और अच्छा ही देखो। थैंक यू। इन सब बातों से कहते हुए मैं यही कहूंगी कि आपका प्रोग्राम बहुत अच्छा है, आपने मुझे समय दिया, और ये जो आपका कि जी जिंदगी का एक गोल होना चाहिए, एक लक्ष्य होना चाहिए, एक एम होना चाहिए जिसके ऊपर आप चलो। थैंक यू जी। ऐसा गे अगर आपका कोई एम नहीं है तो आपकी जिंदगी एक डेजर्ट यानी रेगिस्तान है। थैंक यू वेरी मच। रेगिस्तान ना बनाओ। और इसी तरह मैं कहती हूँ आप ये कहूंगी कि आपका प्रोग्राम अच्छा, आपने समय देने के लिए मुझे दिया, थैंक यू आपका बहुत बहुत। थैंक यू। थैंक यू। ये तस्वीर जी अर्चना जी जिन्होंने अपने विचार साझे किए, तुसीं भी टेलीफोन कॉल कर सकते, साढ़े तो अजे भी 9:30 है, 03-700-770-2246। जो जिंदगी का कोई मकसद नहीं तो जीवन का की मतलब की है। हेलो जी, कौन से जी, कितों बोल रहे हैं जी? नमस्कार डॉक्टर साहब। हाँ जी नमस्कार, की कहना चाहोगे सुमन साहब? डॉक्टर साहब जब तक एटीट्यूड का संबंध है ना, हाँ हाँ, एटीट्यूड आई थिंक इट प्लेज अ मेजर पार्ट इन योर लाइफ। हाँ जी हाँ जी हाँ जी। ਤੁਸੀਂ ਐਟੀਚਿਊਡ ਤੁਹਾਡਾ, ਮੇਰਾ ਖਿਆਲ ਆ ਕਿ ਤੁਹਾਡਾ ਬਚਪਨ ਤੋਂ ਹੀ ਬਣਨਾ ਸ਼ੁਰੂ ਹੁੰਦਾ, ਫਾਰਮੇਸ਼ਨ ਤੋਂ ਤੁਹਾਡੀ, ਜਿਸ ਵੇਲੇ ਤੁਹਾਡਾ ਕਰੈਕਟਰ ਬਣਦਾ, ਲਾਈਫ ਬਣਦੀ ਆ ਆਪਣੀ ਜ਼ਿੰਦਗੀ ਤੋਂ ਸ਼ੁਰੂ ਕਰਦੇ ਆ, ਜਿੱਦਾਂ ਦੀ ਤੁਹਾਨੂੰ ਟ੍ਰੇਨਿੰਗ ਬਚਪਨ ਤੋਂ ਮਿਲੀ ਆ, ਥੋੜਾ ਖਾਣਾ ਉਹਦਾ ਬਹੁਤ ਅਸਰ ਹੈ। ਹਾਂਜੀ ਹਾਂਜੀ। ਔਰ ਤੁਹਾਡੇ ਚੁਗਰਦੇ ਦਾ ਬਹੁਤ ਅਸਰ ਆ, ਜਿਹਨਾਂ ਲੋਕਾਂ ਨਾਲ ਤੁਸੀਂ ਮਿਲਦੇ ਕਰਦੇ ਆ ਉਹ ਇਸ ਨੂੰ ਬਹੁਤ ਹੈਲਪ ਕਰਦੇ ਆ। ਦੇਖੋ ਡਾਕਟਰ ਸਾਹਿਬ, ਐਟੀਚਿਊਡ ਆਪਾਂ ਕਈ ਦਫ਼ਾ ਕਹਿ ਦਿੰਦੇ ਨਾ ਬਈ ਉਹ ਯਾਰ ਉਹਦੀ ਪ੍ਰੋਬਲਮ ਆ, ਕੋਈ ਜਿਹਨੂੰ ਐਟੀਚਿਊਡ ਦੀ ਪ੍ਰੋਬਲਮ ਆ, ਉਹ ਇੱਕ ਨੈਗੇਟਿਵ ਸੋਚ ਆ, ਯੂ ਨੋ। ਔਰ ਇਹ ਤੁਸੀਂ ਜਿਹੜਾ ਐਟੀਚਿਊਡ ਦਾ ਪੋਜ਼ਿਟਿਵ ਵੀ ਹੈਗਾ, ਦੋਨੇ ਪਹਿਲੂ ਹੈ ਇਹਦੇ। ਅਗਰ ਤਾਂ ਹਰ ਵੇਲੇ ਯੂ ਨੋ ਕਿਸੇ ਗੱਲ ਤੇ ਕਿਸੇ ਇਨਸਾਨ ਤੇ ਮਤਲਬ ਉਹਨੇ ਗਰਾਜੀ ਕਰੀ ਜਾਣਾ, ਹਰ ਵੇਲੇ ਯੂ ਨੋ ਚੈਪ ਔਨ ਦਾ ਸ਼ੋਲਡਰ ਹੀ ਰੱਖੀ ਜਾਣਾ, ਉਹ ਐਟੀਚਿਊਡ ਜਿਹੜਾ ਹੈਗਾ ਉਹ ਮਤਲਬ ਉਹ ਨੈਗੇਟਿਵ ਆ। ਹਾਂਜੀ ਹਾਂਜੀ। ਅਗਰ ਯੂ ਨੋ ਅਗਰ ਤੁਹਾਡਾ ਜਿੱਦਾਂ ਨਾ ਮਤਲਬ ਕਿਸੇ ਆਦਮੀ ਨੂੰ ਕਿਹਾ ਕਿ ਜਾਂ ਤੂੰ ਕੋਈ ਚੰਗਾ ਇਨਸਾਨ ਸੀ, ਉਹਦਾ ਰਾਈਟ ਐਟੀਚਿਊਡ ਸੀ, ਉਹ ਕਹਿੰਦਾ ਕੋਈ ਬੁਰਾ ਆਦਮੀ ਲੱਭ ਕੇ ਲਿਆ, ਉਹ ਵਾਪਸ ਆਇਆ ਉਹ ਕਹਿੰਦਾ ਮੈਨੂੰ ਤਾਂ ਕੋਈ ਮਿਲਿਆ ਨੀਗਾ, ਤੇ ਉਹ ਦੂਸਰਾ ਆਦਮੀ ਸੀਗਾ ਉਹਨੂੰ ਹਰ ਇੱਕ ਨੁਕਸੇ ਲੱਗਦਾ ਸੀਗਾ, ਉਹਨੂੰ ਜਾ ਉਹਨੂੰ ਭੇਜਿਆ ਕਹਿੰਦਾ ਮੈਨੂੰ ਤਾਂ ਕੋਈ ਚੰਗਾ ਮਿਲਿਆ ਨੀਗਾ। ਇਹ ਸਾਰਾ ਐਟੀਚਿਊਡ ਤੇ ਡਿਪੈਂਡ ਆ। ਅਗਰ ਤੁਹਾਡਾ ਐਟੀਚਿਊਡ ਸਹੀ ਹੈ, ਐਟੀਚਿਊਡ ਪੋਜ਼ਿਟਿਵ, ਦੇਖੋ ਡਾਕਟਰ ਆਪਾਂ ਸਾਰੇ ਡਿਫਰ ਕਰਦੇ ਹਾਂ, ਡਿਫਰੈਂਟ ਓਪੀਨੀਅਨ ਹੁੰਦਾ, ਡਿਫਰੈਂਟ ਵਿਊਜ਼ ਹੁੰਦੇ ਆ, ਰੀਜ਼ਨ ਕਰਨਾ ਤੁਹਾਡਾ ਪੂਰਾ ਹੱਕ ਹੈ, ਪਰ ਉਹਨੂੰ ਕੋਈ ਪਰਸਨਲ ਲੈ ਜਾਣਾ ਜਾਂ ਹਰ ਵੇਲੇ ਵਿੰਜਿੰਗ ਹੀ ਕਰੀ ਜਾਣਾ, ਹਰ ਵੇਲੇ ਮਤਲਬ ਜਿਹਨੂੰ ਕੋਈ ਨਾ ਕੋਈ ਚੈਪਨ ਸ਼ੋਲਡਰ ਹੀ ਰੱਖਣਾ, ਉਹ ਐਟੀਚਿਊਡ ਜਿਹੜਾ ਹੈਗਾ ਗਲਤ ਹੈ। ਔਰ ਇਹ ਤੁਹਾਨੂੰ ਮਤਲਬ ਤੁਹਾਨੂੰ ਸੋਸਾਇਟੀ ਤੋਂ ਮਿਲਦਾ, ਭਾਈਚਾਰੇ ਤੋਂ ਮਿਲਦਾ, ਤੁਹਾਡੀ ਟ੍ਰੇਨਿੰਗ ਤੋਂ ਮਿਲਦਾ, ਕਿਹੋ ਜਿਹਾ ਤੁਸੀਂ ਲਿਟਰੇਚਰ ਪੜ੍ਹਦੇ ਆ ਉੱਥੋਂ ਮਿਲਦਾ, ਔਰ ਪੋਜ਼ਿਟਿਵ ਐਚ ਜਿਹੜਾ ਹੈਗਾ ਇਹ ਤੁਹਾਨੂੰ ਜ਼ਿੰਦਗੀ, ਇਹ ਡਾਇਰੈਕਸ਼ਨ ਹੈ ਜਾਂ ਡਾਕਟਰ ਸਾਹਿਬ ਜ਼ਿੰਦਗੀ ਦੀ, ਇਹ ਤੁਹਾਡੀ ਜ਼ਿੰਦਗੀ ਦੀ ਡਾਇਰੈਕਸ਼ਨ ਤੈਅ ਕਰਦਾ। ਸੋ ਯੂ ਨੋ ਜੇ ਤੁਸੀਂ ਕਹੋ ਕਿ ਮਤਲਬ ਤੁਹਾਡੀ ਜਿਹੜੀ ਜ਼ਿੰਦਗੀ ਦੀ ਬਣਤਰ ਹੈ ਜਾਂ ਸੋਚ ਆ ਜਾਂ ਡਾਇਰੈਕਸ਼ਨ ਆ, ਠੀਕ ਹੈ, ਧਾਰਮਿਕ ਜਗ੍ਹਾ ਆਪਣੇ ਜਗ੍ਹਾ, ਪਰ ਉਹ ਕੋਈ ਕੋਈ ਖਾਸ ਨਹੀਂ ਰੱਖਦੀ, ਠੀਕ ਨਹੀਂ। ਤੁਸੀਂ ਦੇਖਦੇ ਆ ਕਿ ਹਰ ਵੇਲੇ ਲੋਕੀ ਮਤਲਬ ਜਿਹਨੂੰ ਮੰਦਰਾਂ ਮਸੀਤਾਂ ਗੁਰਦਿਆਂ ਸੋ ਉਹਨਾਂ ਦੇ ਕਦੇ ਐਟੀਚਿਊਡ ਸਹੀ ਆ ਕਿਤੇ, ਯੂ ਨੋ ਉਹ ਤਾਂ ਤੁਹਾਨੂੰ ਜ਼ਿਆਦਾ ਕਨਫਿਊਜ਼ ਕਰਦੇ ਆ। ਬਿਲਕੁਲ ਬਿਲਕੁਲ। ਅੱਛੇ ਦੋਸਤ ਹੈ, ਅੱਛੀ ਬਣਤਰ ਹੈ ਜ਼ਿੰਦਗੀ ਦੇ ਵਿੱਚੋਂ, ਕਿਸੇ ਦਾ ਬੁਰਾ ਨਾ ਤੱਕੋ, ਬਸ ਦੈਟਸ ਦਾ ਬੈਸਟ ਐਟੀਚਿਊਡ। ਕਿਸੇ ਨਾ ਮਤਲਬ ਜਿਹਨੂੰ ਕਿਸੇ ਦਾ ਬੁਰਾ, ਹਾਂ ਜਿਹਨੂੰ ਹਰ ਇੱਕ ਇਨਸਾਨ ਦਾ ਕਈ ਦਫ਼ਾ ਟੈਂਪਰ ਵੀ ਲੂਜ਼ ਕਰ, ਸਭ ਕੁਛ ਕਹਿੰਦਾ, ਲੇਕਿਨ ਦਿਲੋਂ ਆਪਾਂ ਕਈ ਦਫ਼ਾ ਕਹਿੰਦੇ ਨਹੀਂ ਯਾਰ ਉਹਦਾ ਸੁਭਾਅ ਹੀ ਇੱਦਾਂ, ਲੇਕਿਨ ਉਹਦਾ ਐਟੀਚਿਊਡ ਅੱਛਾ ਹੈਗਾ। ਐਟੀਚਿਊਡ ਜ਼ਿੰਦਗੀ ਦਾ ਸਹੀ ਹੋਣਾ ਚਾਹੀਦਾ। ਮੇਰੇ ਖਿਆਲ ਜ਼ਿੰਦਗੀ 'ਚ ਬਹੁਤ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਡਾਕਟਰ ਸਾਹਿਬ ਉਹ ਤੁਹਾਨੂੰ ਫਿਰ ਬਦਲ ਨਹੀਂ ਕਰਦੀਆਂ। ਥੈਂਕ ਯੂ ਸੁਮਨ ਸਾਹਿਬ, ਥੈਂਕ ਯੂ ਸਰ, ਬਹੁਤ ਮਿਹਰਬਾਨੀ, ਥੈਂਕ ਬਹੁਤ ਬਹੁਤ ਮਿਹਰਬਾਨੀ। ਇਹ ਤਾਂ ਸੀ ਮੇਰੇ ਵੀਰ ਹਰਭਜਨ ਸੁਮਨ ਹੋਣੀ ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਮੈਨੂੰ ਪਤਾ ਲੱਗਿਆ ਪਿੱਛੇ ਕਾਲਸ ਜਿਹੜੀਆਂ ਕੁਛ ਵੇਟ ਕਰ ਰਹੀਆਂ ਹੈਗੀਆਂ, ਮੈਂ ਚਾਹੁੰਦਾ ਲੈ ਵੀ ਉਹਨਾਂ ਨੂੰ ਵੀ ਮੈਂ ਟਾਈਮ ਦੇਵਾਂ, ਸਰ ਤੋਂ ਜੇ ਵੀ 5 ਮਿੰਟ ਹੈਗੇ। ਹੈਲੋ ਜੀ, ਕੌਣ ਤੋਂ ਜੀ, ਕਿੱਥੋਂ ਬੋਲ ਰਿਹਾ ਜੀ? ਹੈਲੋ ਹਰੀਸ਼ ਜੀ, ਮੈਂ ਸਚਦੇਵ। ਹਾਂ ਜੀ ਸਚਦੇਵ ਜੀ, ਕੀ ਕਹਿਣਾ ਚਾਹੋਗੇ ਜ਼ਿੰਦਗੀ ਦੀ ਸਾਰਥਿਕਤਾ ਬਾਰੇ? ਸਾਥੀ ਮਤਲਬ ਦੇਖੋ, ਸਬਜੈਕਟ ਤਾਂ ਬਹੁਤ ਜ਼ਬਰਦਸਤ ਹੈ ਤੁਹਾਡਾ, ਮਤਲਬ ਇਹ
मतलब मंग करदा आ साडे उहनां सारिआं लोकां कोलों जिहड़े जागदे वी आ जिन्हां कोल चांसिस वी हैगे ने कुछ करन दे जां लाइफ नूं समझण दे जां कुछ करन दे। पर मतलब जिद्दां मैं डॉक्टर साहब इत्थे टॉक के आ इस पॉइंट ते कि भई असीं जिहड़ा मैन आ इस दे बाई प्रोडक्ट ऑफ एनवायरमेंट नथिंग मोर नथिंग लैस। हाँ जी हाँ जी हाँ जी। ਤੇ ਜੇ ਜੋ ਕੁਛ ਵੀ ਅਸੀਂ ਕਰਦੇ ਹਾਂ ਅਸੀਂ ਆਲਰੇਡੀ ਪ੍ਰੋਗਰਾਮਡ ਆ ਜਾਂ ਅਸੀਂ ਉਸ ਜਾਂ ਅਸੀਂ ਜਿਹੜਾ ਪ੍ਰੋਗਰਾਮ ਦੇ ਵਿੱਚੋਂ ਨਿਕਲ ਕੇ ਸਾਨੂੰ ਕੁਝ ਹੋਰ ਮਿਲਿਆ ਦੈਟ ਇਜ਼ ਹਾਊ ਵੀ ਕੈਨ ਕਮ ਆਊਟ ਆਫ ਦੈਟ ਜਲੇਬੀ ਵਾਰ ਹਨਾ ਜੀ। ਤੇ ਉਹਦੇ ਚ ਮਤਲਬ ਸਾਡੇ ਲਈ ਹੁਣ ਇਹ ਆ ਕਿ ਬਈ ਜੇ ਲੋਕ ਜਿਹਨਾਂ ਦੇ ਕੋਲ ਓਪਰਚੁਨਿਟੀ ਹੈਗੀ ਆ ਜੇ ਉਹਨੂੰ ਰਾਈਟ ਯੂਜ਼ ਨਹੀਂ ਕਰਦੇ ਅਸੀਂ ਉਹਨਾਂ ਨੂੰ ਜ਼ਰੂਰ ਬਲੇਮ ਕਰ ਸਕਦੇ ਵੀ ਦੇ ਆਰ ਮਿਸ ਯੂਜ਼ਿੰਗ ਦਾ ਓਪਰਚੁਨਿਟੀ। ਹਾਂਜੀ ਹਾਂਜੀ। ਪਰ ਉਹ ਲੋਕ ਜਿਨ੍ਹਾਂ ਦੇ ਕੋਲ ਓਪਰਚੁਨਿਟੀ ਨਹੀਂ ਹੈ ਜਿਵੇਂ ਹੁਣ ਅਸੀਂ ਜੇ ਅਸੀਂ ਆਪਣੇ ਮੁਲਕ ਦੀ ਗੱਲ ਕਰੀਏ ਜਾਂ ਇੱਥੇ ਸਾਡੇ ਆਉਣ ਦੇ ਕਾਰਨਾਂ ਦੀ ਗੱਲ ਕਰੀਏ ਤੇ ਅਸੀਂ ਇੱਥੇ ਹੋਲੀਡੇ ਕਾਰਨ ਨਹੀਂ ਆਇਆ ਕੋਈ ਵੀ। ਹਾਂਜੀ ਹਾਂਜੀ। ਅਸੀਂ ਇੱਥੇ ਮਤਲਬ ਮਕਸਦ ਲਈ ਕਿਸੇ ਲਈ ਆਏ ਤੇ ਸਾਨੂੰ ਪੈਸੇ ਚਾਹੀਦੇ ਆ ਸਾਡਾ ਲਾਈਫ ਚੰਗਾ ਹੋ ਜਾਏ ਅਸੀਂ ਚੰਗੀ ਜ਼ਿੰਦਗੀ ਗੁਜ਼ਾਰ ਸਕੀਏ। ਹੁਣ ਪਰ ਸਵਾਲ ਇਹ ਹੈ ਵੀ ਮੇਰਾ ਐਂਡ ਤੇ ਗੱਲ ਇੱਥੇ ਲਿਆਉਣੀ ਚਾਹੁੰਦਾ ਹੈ ਵੀ ਅਸੀਂ ਸਟਰਕਚਰ ਦੀ ਸਿਸਟਮ ਦੀ ਗੱਲ ਨਹੀਂ ਕਰ ਰਹੇ। ਵਿਦਆਊਟ ਸਿਸਟਮ ਜਿਸ ਸਿਸਟਮ ਵਿੱਚ ਹੈਲਥ ਐਜੂਕੇਸ਼ਨ ਇੰਪਲੋਇਮੈਂਟ ਲੋਕਾਂ ਨੂੰ ਨਹੀਂ ਦਿੱਤੀ ਜਾ ਸਕਦੀ ਲੋਕਾਂ ਨੂੰ ਨਹੀਂ ਮਿਲ ਰਹੀ ਲੋਕਾਂ ਨੂੰ ਤਿੰਨ ਡੰਗ ਦਾ ਮਤਲਬ ਖਾਣਾ ਨਹੀਂ ਮਿਲ ਰਿਹਾ ਉਹਨਾਂ ਦਾ ਮਤਲਬ ਕੀ ਨਿਸ਼ਾਨਾ ਹੋਏਗਾ ਡੇਲੀ ਲਾਈਫ ਦਾ। ਜਦੋਂ ਤੱਕ ਜੇ ਅਸੀਂ ਕਿਸੇ ਤੋਂ ਮਤਲਬ ਕੋਈ ਪ੍ਰੋਡਕਸ਼ਨ ਲੈਣੀ ਹੈ ਜਾਂ ਮਤਲਬ ਕੋਈ ਪ੍ਰੋਡਕਟ ਉਹਨਾਂ ਤੋਂ ਕਰਾਉਣਾ ਹੈ ਤਾਂ ਪਹਿਲਾਂ ਉਹਨਾਂ ਨੂੰ ਫੀਡ ਕਰਨਾ ਪਏਗਾ। ਬਿਲਕੁਲ ਬਿਲਕੁਲ। ਜੇ ਤੁਸੀਂ ਕਹੋਗੇ ਬਈ ਮਤਲਬ ਭੁੱਖੇ ਲੋਕਾਂ ਨੂੰ ਤੁਸੀਂ ਆਹ ਵੀ ਕਰੋ ਆਹ ਵੀ ਕਰੋ ਮੰਨ ਲਓ ਉਹਨਾਂ ਨੂੰ ਤੁਸੀਂ ਫੀਡ ਦੇਣਾ ਨਹੀਂ ਸਿਸਟਮ ਵਿੱਚ ਕੋਈ ਪ੍ਰੋਵੀਜ਼ਨ ਨਹੀਂ ਸੋ ਉਹਨਾਂ ਤੇ ਅਸੀਂ ਬਲੇਮ ਨਹੀਂ ਕਰ ਸਕਦੇ। ਮੇਰਾ ਮੈਂ ਇੱਥੇ ਮਤਲਬ ਥੋੜਾ ਸਟੌਕ ਹੈਗਾ ਆ। ਥੈਂਕ ਯੂ। ਸੋ ਇਸ ਕਰਕੇ ਮੈਂ ਹੀ ਸਮਝਦਾ ਕਿ ਵੀ ਸ਼ੁੱਡ ਕ੍ਰੀਏਟ ਏ ਸਿਸਟਮ ਜਿੱਥੇ ਸਾਨੂੰ ਘੱਟੋ ਘੱਟ ਇਹ ਤਿੰਨ ਚੀਜ਼ਾਂ ਜਿਹੜੀ ਸਾਡੀ ਹੈਲਥ ਐਜੂਕੇਸ਼ਨ ਤੇ ਇੰਪਲੋਇਮੈਂਟ ਮਿਲ ਸਕੇ। ਬਿਲਕੁਲ। ਤੇ ਜਿਹੜੇ ਉਹਦਾ ਮਿਸਯੂਜ਼ ਕਰਦੇ ਆ ਉਹਨੇ ਉੱਥੇ ਆਪਾਂ ਇਹ ਗੱਲ ਉਹਨਾਂ ਨੂੰ ਕਹਿਣ ਲਈ ਤਿਆਰ ਹਾਂ ਮੈਂ ਤੁਹਾਡੇ ਕੋਲ ਆ ਤੁਸੀਂ ਕਿਉਂ ਮਿਸਯੂਜ਼ ਕਰਦੇ ਆ। ਉਹਨਾਂ ਲੋਕਾਂ ਤੇ ਕੋਈ ਬਲੇਮ ਨਹੀਂ ਜਾਂਦਾ ਜਿਨ੍ਹਾਂ ਕੋਲ ਕੋਈ ਓਪਰਚੁਨਿਟੀ ਨਹੀਂ ਹੈ। ਬਿਲਕੁਲ ਬਿਲਕੁਲ। ਵੀ ਹੈਵ ਟੂ ਕ੍ਰੀਏਟ ਦਾ ਓਪਰਚੁਨਿਟੀ ਫਾਰ ਆਲ ਇਕੁਐਲਿਟੀ ਜਿਹੜੀ ਕਿ ਸਾਡੇ ਸਮਾਜ 'ਚ ਮਿਸਿੰਗ ਹੈ। ਅਸੀਂ ਜਿੱਧਰੋਂ ਮਰਜ਼ੀ ਮੰਨ ਲਓ ਗੇੜਾ ਦੇ ਲਈਏ ਅਸੀਂ ਮੰਨ ਲਓ ਜਿੱਥੇ ਖੜਦੇ ਕਿੱਥੇ ਆ ਗਏ ਹਾਂ। ਇਨ ਦੀ ਐਂਡ ਆਫ ਦਾ ਡੇ ਇਕੁਐਲਿਟੀ ਇਜ਼ ਮਿਸਿੰਗ ਇਨ ਅਵਰ ਸੋਸਾਇਟੀ, ਰੈਸ਼ਨਲ ਥਿੰਕਿੰਗ ਇਜ਼ ਮਿਸਿੰਗ ਇਨ ਅਵਰ ਸੋਸਾਇਟੀ। ਆ ਥਿੰਕਿੰਗ ਅਬਾਊਟ ਮਿੱਟੀ ਤੋਂ ਮਨੁੱਖ ਦਾ ਸਫ਼ਰ ਜਿਹੜਾ ਮਿੱਟੀ ਤੋਂ ਮਨੁੱਖ ਤੱਕ ਦਾ ਸਫ਼ਰ ਉਹਦੇ ਬਾਰੇ ਜੇ ਸਾਨੂੰ ਗਿਆਨ ਨਹੀਂ ਤੇ ਸਾਡਾ ਕਿੱਦਾਂ ਦਾ ਵਜੂਦ ਕਿੱਦਾਂ ਦਾ ਮਤਲਬ ਸਾਡੀ ਜਿਹੜੀ ਬ੍ਰੇਨ ਦੀ ਬਣਤਰ ਹੋਊਗੀ ਇਹ ਸਾਨੂੰ ਮਤਲਬ ਕੁਐਸਚਨ ਜਿਹੜੀ ਆ ਸਾਡੇ ਲਈ ਹਰ ਵੇਲੇ ਕੁਐਸਚਨ ਮਾਰਕ ਆ। ਮਤਲਬ ਇਸ਼ੂ ਇਸ ਨਹੀਂ ਹੈ ਬਹੁਤ ਵੱਡਾ ਬੜਾ ਜ਼ਬਰਦਸਤ ਤੁਹਾਡਾ ਇਹ ਹੈਗਾ ਪਰ ਇਹਨੂੰ ਖੋਲਣ ਲਈ ਸਾਡੇ ਜਿਹੜੀਆਂ ਪਿਰਤਾਂ ਬਹੁਤ ਹੈਗੀਆਂ। ਹਾਂਜੀ। ਆਪਾਂ ਉਹਨਾਂ ਲੋਕਾਂ ਨੂੰ ਕਹਿ ਸਕਦੇ ਹਾਂ ਜਿਹਨਾਂ ਨੂੰ ਓਪਰਚੁਨਿਟੀ ਹੈਗੀ ਉਹ ਮਿਸਯੂਜ਼ ਕਰਦੇ ਨੇ ਪਰ ਜਿਹਨਾਂ ਕੋਲ ਹੈ ਨਹੀਂ ਓਪਰਚੁਨਿਟੀ ਉਹਨਾਂ ਨੂੰ ਬਲੇਮ ਨਹੀਂ ਕੀਤਾ ਜਾ ਸਕਦਾ। ਠੀਕ ਹੈ। ਥੈਂਕ ਯੂ ਜੀ। ਮੈਂ ਸਮਝਦਾ ਕਿ ਸਿਸਟਮ ਦੀ ਗੱਲ ਜਿਹੜੀ ਹੈ ਜ਼ਿਆਦਾ ਜ਼ੋਰ ਸ਼ੋਰ ਨਾਲ ਹੋਣੀ ਚਾਹੀਦੀ ਹੈ। ਚੰਗਾ ਸਿਸਟਮ ਦੁਨੀਆ ਤੇ ਲੋਕਾਂ ਨੂੰ ਵਧੀਆ ਲਾਈਫ ਦੇ ਸਕਦਾ ਹੈ। ਬਿਲਕੁਲ ਲੋਕਾਂ ਵਿੱਚ ਇਕੁਐਲਿਟੀ ਰੈਸ਼ਨਲ ਥਿੰਕਿੰਗ ਤੇ ਜਿਹੜੀ ਇੰਟੈਗਰੇਸ਼ਨ ਆ ਸਕਦੀ ਹੈ ਉਹਨਾਂ ਚਿਰ ਨਹੀਂ ਆਉਣੀ ਜਦੋਂ ਤੱਕ ਇਕੁਐਲਿਟੀ ਨਹੀਂ ਜਦੋਂ ਤੱਕ ਲੋਕ ਇੱਕ ਦੂਜੇ ਦੀ ਇੱਜ਼ਤ ਮਾਣ ਨਹੀਂ ਕਰਦੇ। ਠੀਕ ਹੈ। ਮੈਂ ਸਮਝਦਾ ਕਿ ਸਾਨੂੰ ਮਨੁੱਖ ਬਣਨਾ ਸਾਡੇ ਲਈ ਇਹ ਸਾਡਾ ਮਤਲਬ ਜਿਹੜਾ ਨਿਸ਼ਾਨਾ ਹੋਣਾ ਚਾਹੀਦਾ ਔਰ ਮਨੁੱਖ ਬਣਨ ਲਈ ਤੁਹਾਨੂੰ ਉਹ ਸੈਕਰੀਫਾਈਸ ਵੀ ਆ ਤੁਹਾਡੇ ਲਈ ਟਰਬਲ ਮਤਲਬ ਮੁਸ਼ਕਲਾਂ ਵੀ ਹੈਗੀਆਂ। ਸੋ ਇਸ ਕਰਕੇ ਆਪਣਾ ਕੰਮ ਸੂਤ ਦੇਖਣ ਦੀ ਗੱਲ ਨਹੀਂ ਇਹ ਚਾਹੁੰਦੀ ਇਹ ਇੱਕ ਵਧੀਆ ਮਨੁੱਖ ਬਣਨ ਦੀ ਗੱਲ ਆਉਂਦੀ ਹੈ। ਥੈਂਕ ਯੂ ਜੀ। ਥੈਂਕ ਯੂ। ਇਹ ਤੁਸੀਂ ਮੇਰੇ ਵੀਰ ਸਾਹਿਬ ਦੀ ਬਿਰਦੀ ਹੋਣੀ ਜਿਨ੍ਹਾਂ ਨੇ ਆਪਣੇ ਵਿਚਾਰ ਸਾਨੂੰ ਸਾਂਝੇ ਕੀਤੇ। ਮੈਂ ਤਾਂ ਸਿਰਫ ਹੁਣ ਡੇਢ ਮਿੰਟ ਯਾਨੀ ਕਿ ਬਾਕੀ ਹੈਗਾ। ਮੈਂ ਸਾਰੇ ਕਾਲਰਸ ਦਾ ਬਹੁਤ ਬਹੁਤ ਧੰਨਵਾਦੀ ਹੈਗਾ। ਜੇ ਕਿਸੇ ਨੇ ਗੱਲ ਕਰਨੀ ਤਾਂ ਉਹਨੂੰ ਮੈਂ ਇੱਕ ਮਿੰਟ ਦੇ ਸਕਦਾ ਹੈਗਾ ਕਿਉਂਕਿ ਟਾਈਮ ਬਿਲਕੁਲ ਖਤਮ ਹੋ ਗਿਆ। ਇਸੇ ਕਰਕੇ ਮੈਂ ਬੇਨਤੀ ਕਰਦਾ ਹਾਂ ਜਿੰਨਾ ਤੁਸੀਂ ਹੈਲੋ ਜੀ ਕੌਣ ਤੇ ਜੀ ਕਿੱਥੋਂ ਬੋਲ ਰਹੇ ਜੀ? ਹੈਲੋ ਹਰੀ ਸੀ, ਮੈਂ ਪਾਲ ਬੋਲ ਰਿਹਾ ਕੁਇੰਟਰੀ ਤੋਂ। ਪਾਲ ਆਪਣੇ ਕੋਲ ਸਿਰਫ ਇੱਕ ਮਿੰਟ ਹੈ। ਹਾਂਜੀ, ਬਹੁਤ ਵਧੀਆ ਤੁਹਾਡਾ ਟੌਪਿਕ ਸਾਰਥਕਤਾ ਦਾ। ਮੈਂ ਇਹੀ ਕਹਾਂਗਾ ਕਿ ਮਨੁੱਖ ਜੰਗਲ ਤੋਂ ਉੱਠ ਕੇ ਜਿਹੜੇ ਅੱਜ ਦੀ ਦੁਨੀਆ ਤੇ ਆਪਾਂ ਪਹੁੰਚੇ ਆ ਉਹ ਉਹਨਾਂ ਲੋਕਾਂ ਦੀ ਸਾਰਥਕਤਾ ਦਾ ਹੀ ਨਤੀਜਾ ਹੈ। ਬਿਲਕੁਲ। ਤੇ ਅੱਗੋਂ ਆਪਣੀ ਸਾਰਥਕਤਾ ਇਹ ਬਣਦੀ ਹੈ ਕਿ ਵੀ ਇਹ ਜਿਹੜਾ ਅੱਜ ਦਾ ਧਰਤੀ ਦੇ ਜਿੱਥੇ ਆਪਾਂ ਰਹਿ ਰਹੇ ਹਾਂ ਇਹਨੂੰ ਅਸੀਂ ਕੀ ਹਿੱਸਾ ਪਾ ਕੇ ਜਾਣਾ ਆ। ਠੀਕ ਆ, ਠੀਕ ਆ। ਤੇ ਉਹ ਫਿਰ ਸਾਨੂੰ ਆਲੇ ਦੁਆਲੇ ਹਰ ਐਂਗਲ ਤੇ ਦੇਖਣ ਦੀ ਲੋੜ ਆ। ਥੈਂਕ ਯੂ। ਇਨਇਕੁਆਲਿਟੀ ਆ। ਥੈਂਕ ਯੂ ਮੇਰੇ ਵੀਰ। ਓਕੇ, ਥੈਂਕ ਯੂ ਜੀ।
पाल जी हम टाइम बिल्कुल खत्म हो गया। मैं बहुत ही ज़्यादा धन्यवादी हैगा अपने सारे कॉलर्स का, तो मैं आस करदा तुम अगले हफ्ते फिर मेरा इदा साथ दोगे। अगले हफ्ते तुहाडे लई मैं एक होर इहो जिहा जिहड़ा सबजैक्ट है।